प्रिंसिपल सरवन सिंह की पुस्तक पंजाब दे कोहिनूर का लेख है फुटबॉल का जरनैल। जरनैल सिंह सचमुच फुटबॉल का जरनैल सी। उन्हें 2 साल एशियन ऑल स्टार फुटबॉल टीम की कप्तानी की थी। उदियां धुम्मां पिंड पनाम तो दिल्ली लाहौर कलकत्ते कुआलालंपुर ते रोम तक पईयां रहियां। उन्हूं पंजाब दे पेले मैरीडोना जां रनाल्डो कुछ भी कहा जा सकता है। 10 सालों भारत का अव्वल नंबर फुटबॉल खिडारी मनिया जाता रहा। उन्हें 3 साल भारतीय फुटबॉल टीमों की कप्तानी की थी ते जकार्ता तो एशियाई खेडों का गोल्ड मैडल जितया। 1960 दी ओलंपिक खेडों चो बेहतरीन फुल बैक खिडारी साबित होया। उदों उन्हूं वर्ल्ड फुटबॉल 11 का सेंटर फुल बैक नामजद किया गया। एशिया महाद्वीप चों यह माण सिर्फ एक पंजाबी खिडारी जरनैल सिंह नूं ही मिलिया। निम्रता ते सादगी इन्नी कि इंडिया जां एशिया दी टीम च खेड के पिंड मुड़ता तां पेंडू टूरनामेंट अपने पिंड पनाम वल्लों खेड जांदा। कुआलालंपुर दे मरदेका टूरनामेंट च फीफा दे प्रधान सर स्टैनले राउज ने एशिया दे फुटबॉल अधिकारियों नूं कहा सी, तुहाडे पास जरनैल सिंह ऐसा खिडारी है जिहड़ा दुनिया की किसी भी टीम च चुने जाण दे योग है। एक बार फुटबॉल के माहरां ने 20वीं सदी की भारतीय फुटबॉल 11 चुनी। उस च थंगाराज गोलकीपर, जरनैल सिंह, सैलन मन्ना ते अरुण घोष फुलबैक, यूसुफ खान महियाप्पा कैंपियाहा, तुलसीदास बालाराम, चुन्नी गोस्वामी, पी के बैनर्जी, भाईचुंग भुटिया ते आई एम विजयन मिडफील्डर ते फॉरवर्ड चुने। उन्हां नूं सर्व समयां दे ग्रेट फुटबॉल खिडारी ऐलानिया गया। जरनैल सिंह दीआं पैरां सैकड़े खेड मैदानां च होईआं, उहदे पैरां नाल हज़ारां गोल होए। जदों जरनैल सिंह अफरीकी देशां च खेडिया तां अफरीकनां ने उहनूं सिंघा शीबा यानी सिंघ शेर कह के वडियाया। 10 साल उह एशिया दा सब तों तकड़ा फुल बैक खिडारी मन्निया जांदा रिहा। जिन्ने साल उह कलकत्ते दी मोहन बागान क्लब च खेडिया उहनूं पैसे भी सब तो वध मिले ते शोहरत भी सब तो वध। शायद ही कोई बंगाली होवे जिहड़ा जरनैल सिंह दे नां तो वाकफ ना होवे। कलकत्ते दीआं सड़कां ते पब्लिक थावां उत्ते जरनैल सिंह नूं सलामां हुंदियां रहियां। सिनेमिआं दे हाउसफुल होण तद भी उहदे लई सीटां खाली हो जांदियां। बंगाली उहदी खेड उत्ते शर्तां लाउंदे रहे, सट्टा खेडदे रहे ते आटोग्राफ लैण लई इक दूजे दे मोढ़िआं उत्तों दी हुंदे रहे। उहदी मौत उत्ते सब तो वध हंझू बंगाल दे फुटबॉल प्रेमियां ने वगाए। कलकत्ते दे अखबारां विच उहदे नमित भाव भिन्नियां श्रद्धांजलियां छपियां। SS Ray पंजाब दा गवर्नर बन के चंडीगढ़ आया तां उहदियां जरनैल सिंह दा हाल चाल पुछिआ। उहदी पत्नी माया रे जरनैल सिंह दी फैन सी। उह अक्सर जरनैल सिंह नूं गवर्नर हाउस सद्दे ते माया रे अपने हत्थां दा बणिआ खाणा खुआ के खुश हुंदी। एक बार गवर्नर नूं किसी वड्डे खेड समागम ते मुख मेहमान वजों सद्दिया गया। उत्थे जरनैल सिंह भी हाजिर सी। रे ने भाषण दिंदिआं कहा कि समागम का मुख मेहमान मैनू नहीं फुटबॉल दे हीरो जरनैल सिंह नूं बनाउणा चाहीदा सी। जरनैल सिंह दीआं हुण यादां ही पिछे रह गईआं हन। 20वीं सदी दा महान फुटबॉलर सी ते 20वीं सदी दे नाल उह खेड प्रेमियां नूं अलविदा कह गया। 23 अक्तूबर 2000 का दिन सी। पिंड पनाम के खुले खेतों में फुटबॉल के जरनैल की याद में श्रद्धांजलि समागम हो रहा सी। दूरों नेड़े उन चले खेड प्रेमी फुटबॉल के पैगंबर नूं श्रद्धा के फुल भेट कर जा रहे सन। असी अमरदीप सिंह शेरगिल मेमोरियल कॉलेज मुकंदपुर तो फुटबॉल के खिडारियों की बस भर के चले सां। बंगा लग के गढ़ शंकर आया तो फिर पिंड पनाम। पनाम की जूह च सोग छाया होया सी। ਝੋਨਿਆਂ ਦੇ ਵੱਢ ਉੱਜੜੇ ਧੁੱਪ ਰੋਣ ਹਾਕੀ ਅਤੇ ਪੌਣ ਹੌਕੇ ਲੈਂਦੀ ਲੱਗਦੀ ਸੀ। ਪੰਛੀ ਵਿਰਲਾਪ ਕਰਦੇ ਜਾਪਦੇ ਸਨ। ਪਿੰਡ ਦੀਆਂ ਬੀਹੀਆਂ ਵਹਿਣ ਪਾ ਰਹੀਆਂ ਸਨ। ਦੁਨੀਆਂ ਭਰ 'ਚ ਪਨਾਮ ਦਾ ਨਾਂ ਧੁਮਾ ਦੇਣ ਵਾਲਾ ਦਲਾਂ ਦਾ ਮੋਹਰੀ ਜਾਂਦੀ ਵਾਰ ਦਾ ਪ੍ਰਣਾਮ ਕਰ ਗਿਆ ਸੀ। ਉਦਣ ਉਹਦੇ ਨਿਮਿੱਤ ਪਾਠ ਦਾ ਭੋਗ ਪਾਇਆ ਗਿਆ ਸੀ ਅਤੇ ਆਤਮਾ ਦੀ ਸ਼ਾਂਤੀ ਲਈ ਅੰਤਮ ਅਰਦਾਸ ਹੋਣੀ ਸੀ। ਪਹਿਲਾਂ ਅਸੀਂ ਉਹਦੇ ਘਰ ਨੂੰ ਸਿਜਦਾ ਕੀਤਾ ਜਿਹਦੀ ਇੱਟ ਇੱਟ ਅਤੇ ਕੜੀ ਕੜੀ ਨਾਲ ਉਹਦੀ ਸਾਂਝ ਸੀ। ਆਲੇ ਦੁਆਲੇ ਦੇ ਬਿਰਛ ਬੂਟੇ ਉਦਾਸ ਸਨ ਅਤੇ ਵਿਹੜੇ 'ਚ ਸੋਗੀ ਵੀ ਇਸ ਦਾ ਵਾਸਾ ਸੀ। ਬੈਠਕ 'ਚ ਉਹਦੀਆਂ ਖੇਡ ਨਿਸ਼ਾਨੀਆਂ ਉਦਰੀਆਂ ਪਈਆਂ ਸਨ।
ਜਿਨ੍ਹਾਂ ਨਾਲ ਅਨੇਕਾਂ ਯਾਦਾਂ ਜੁੜੀਆਂ ਹੋਈਆਂ ਸਨ। ਕੱਪ ਤੇ ਟਰੋਫੀਆਂ, ਸ਼ੀਲਡਾਂ ਤੇ ਤਮਗੇ। ਕਦੇ ਉਸ ਘਰ 'ਚ ਰੌਣਕਾਂ ਦੀ ਚਹਿਲ ਪਹਿਲ ਹੁੰਦੀ ਸੀ, ਪਰ ਉਦਣ ਵੀਰਾਨੀਆਂ ਦਾ ਮਾਤਮ ਸੀ। ਘਰ ਦੇ ਕੰਧਾਂ ਕੋਠੇ ਤੇ ਦਰ ਦਰਵਾਜ਼ੇ ਦਿਲ ਢਾਈ ਖੜੇ ਪ੍ਰਤੀਤ ਹੋ ਰਹੇ ਸਨ। ਘਰ ਨੂੰ ਜਾਂਦੀ ਭੀੜੀ ਗਲੀ ਜਿਵੇਂ ਹੱਥ ਜੋੜੀ ਕਹਿ ਰਹੀ ਸੀ, ਜਾਣ ਵਾਲਾ ਤਾਂ ਚਲਾ ਗਿਆ, ਵੇਖਣਾ ਕਿਤੇ ਤੁਸੀਂ ਵੀ ਰਾਹ ਨਾ ਭੁੱਲ ਜਾਣਾ। ਬਾਹਰ ਖੇਤਾਂ 'ਚ ਖੁੱਲ੍ਹੀ ਜਗ੍ਹਾ ਵੱਡਾ ਪੰਡਾਲ ਲਾਇਆ ਹੋਇਆ ਸੀ। ਬੁਲਾਰੇ ਜਰਨੈਲ ਸਿੰਘ ਨੂੰ ਸ਼ਰਧਾਂਜਲੀਆਂ ਭੇਟ ਕਰ ਰਹੇ ਸਨ। ਉਹਦੇ ਜੀਵਨ ਦੀਆਂ ਯਾਦਗਾਰੀ ਪ੍ਰਾਪਤੀਆਂ ਗਿਣਾਈਆਂ ਜਾ ਰਹੀਆਂ ਸਨ। ਬੁਲਾਰਿਆਂ ਵਿੱਚ ਉਹਦੇ ਖਿਡਾਰੀ ਮਿੱਤਰ ਸਨ, ਸੰਬੰਧੀ ਸਨ, ਰਾਜਸੀ ਨੇਤਾ, ਸਮਾਜ ਸੇਵਕ ਸਨ। ਉਹਦੀ ਯਾਦ ਵਿੱਚ ਜੁੜੀ ਸੰਗਤ ਨੂੰ ਕਈ ਨਵੀਆਂ ਗੱਲਾਂ ਦਾ ਪਤਾ ਲੱਗ ਰਿਹਾ ਸੀ। ਚਲਾਣਾ ਕਰ ਗਈ ਉਹਦੇ ਖਿਡਾਰੀ ਦੀ ਮਹਾਨਤਾ ਹੋਰ ਉਜਾਗਰ ਹੋ ਰਹੀ ਸੀ ਅਤੇ ਉਹਦੀ ਢੁੱਕਵੀਂ ਯਾਦਗਾਰ ਬਣਾਉਣ ਦੇ ਸੁਝਾਅ ਦਿੱਤੇ ਜਾ ਰਹੇ ਸਨ। ਜਰਨੈਲ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਖਿਡਾਰੀਆਂ ਦੇ ਇਲਾਕੇ ਦੇ ਲੋਕਾਂ ਦਾ ਤਕੜਾ ਇਕੱਠ ਸੀ। ਬੰਗਾਲ ਅਤੇ ਕੈਨੇਡਾ, ਅਮਰੀਕਾ ਤੱਕ ਤੋਂ ਸ਼ੋਕ ਸੁਨੇਹੇ ਪੁੱਜੇ ਸਨ। ਪੰਜਾਬ ਦੇ ਗਵਰਨਰ ਅਤੇ ਮੁੱਖ ਮੰਤਰੀ ਦਾ ਵਿਸ਼ੇਸ਼ ਸੁਨੇਹਾ ਸੀ। ਭਾਰਤ ਦਾ ਖੇਡ ਮੰਤਰੀ ਸੁਖਦੇਵ ਸਿੰਘ ਢੀਂਡਸਾ ਉਹਦੀ ਦੇਹ ਦਿੱਲੀ ਦੇ ਹਵਾਈ ਅੱਡੇ ਉੱਤੇ ਲੈਣ ਗਿਆ ਸੀ। ਉੱਥੇ ਭਾਰਤੀ ਓਲੰਪਿਕ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਕੱਤਰ ਸਮੇਤ ਅਨੇਕਾਂ ਸ਼ਖਸੀਅਤਾਂ ਹਾਜ਼ਰ ਸਨ। ਇੱਕ ਦਿਨ ਪਹਿਲਾਂ ਮਾਹਿਲਪੁਰ ਦੇ ਖੇਡ ਮੈਦਾਨ 'ਚ ਉਹਦੀ ਦੇਹ ਦੇ ਅੰਤਿਮ ਦਰਸ਼ਨ ਕਰਵਾਏ ਗਏ ਸਨ। ਮਿੱਤਰ ਪਿਆਰਿਆਂ ਦੀਆਂ ਅੱਖਾਂ ਹੰਝੂਆਂ ਨਾਲ ਬਾਰ ਬਾਰ ਡੁੱਬ ਡੁਬਾ ਰਹੀਆਂ ਸਨ। ਦਲਾਂ ਦਾ ਮੋਹਰੀ ਦਲਾਂ ਨੂੰ ਵਿਛੋੜਾ ਦੇ ਗਿਆ ਸੀ। ਉਹ ਸੋਗਵਾਰ ਮਾਹੌਲ ਅੱਜ ਵੀ ਮੇਰੀਆਂ ਅੱਖਾਂ ਸਿਲੀਆਂ ਕਰ ਦਿੰਦਾ। ਜਰਨੈਲ ਸਿੰਘ ਦਾ ਪਿਛੋਕੜ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਮੁਜਾਰਾ ਡਿੰਗਰੀਆਂ ਦਾ ਸੀ। ਉਹਦੇ ਦਾਦਿਆਂ ਪੜਦਾਦਿਆਂ ਦਾ ਜੱਦੀ ਪਿੰਡ। ਇਸ ਪਿੰਡ ਨੇ ਕਈ ਨਾਮੀ ਖਿਡਾਰੀ ਪੈਦਾ ਕੀਤੇ ਸਨ। ਇਹ ਚੋਆਂ ਦਾ ਇਲਾਕਾ ਗਿਣਿਆ ਜਾਂਦਾ ਸੀ। ਜਿੱਥੇ ਅੰਬਾਂ ਦੇ ਬਾਗ ਸਨ ਉੱਥੇ ਤਿਲੀਅਰ ਮੋਰ ਬੋਲਦੇ ਅਤੇ ਕੋਇਲਾਂ ਵੀ ਕੂਕਦੀਆਂ, ਪਰ ਫਸਲਾਂ ਰੱਬ ਆਸਰੇ ਸਿਰੇ ਚੜ੍ਹਦੀਆਂ। ਕਈ ਵਾਰ ਪੱਕਣ 'ਤੇ ਆਈਆਂ ਫਸਲਾਂ ਰੁੜ ਪੁੜ ਜਾਂਦੀਆਂ। ਚੋਆਂ ਦੇ ਸਤਾਏ ਜਰਨੈਲ ਸਿੰਘ ਦੇ ਬਾਬੇ ਬਾਰ 'ਚ ਜਾ ਆਬਾਦ ਹੋਏ। 1914 ਤੋਂ 18 ਦੇ ਪਹਿਲੇ ਵਿਸ਼ਵ ਯੁੱਧ ਵਿੱਚ ਪਿੱਛੋਂ ਮਾਝੇ, ਮਾਲਵੇ ਅਤੇ ਦੁਆਬੇ 'ਚੋਂ ਬਹੁਤ ਸਾਰੇ ਕਿਸਾਨ ਨਹਿਰੀ ਪਾਣੀ ਨਾਲ ਆਬਾਦ ਹੋਈ ਬਾਰ ਵਿੱਚ ਮਰੱਬਿਆਂ ਉੱਤੇ ਚਲੇ ਗਏ ਸਨ। ਉਹਨਾਂ ਵਿੱਚ ਬਹੁਤੇ ਫੌਜੀ ਸਨ ਜੋ ਆਪਣੇ ਪੇਂਡੂਆਂ ਦੇ ਸਾਕ ਸੰਬੰਧੀਆਂ ਨੂੰ ਸੱਦਦੇ ਰਹੇ। ਬਾਰ ਦਾ ਜੀਵਨ ਖੁੱਲ੍ਹੀਆਂ ਜ਼ਮੀਨਾਂ ਵਾਂਗ ਖੁੱਲ੍ਹਾ ਡੁੱਲ੍ਹਾ ਸੀ। ਨਵੀਂ ਭੋਇੰ 'ਚ ਨਹਿਰੀ ਪਾਣੀ ਨੇ ਬਹਾਰਾਂ ਲਿਆ ਦਿੱਤੀਆਂ ਸਨ। ਅਲਗੋਜ਼ਿਆਂ 'ਤੇ ਗਾਏ ਜਾਂਦੇ ਢੋਲੇ ਬਾਰ ਦੇ ਬੇਲਿਆਂ ਵਿੱਚ ਗੂੰਜਦੇ, ਜੋ ਬਛਿੰਦਿਆਂ ਦਾ ਜੀ ਪਰਚਾਈ ਰੱਖਦੇ। ਨਹਿਰੀ ਮੋਗੇ ਦਾ ਨੰਬਰ ਹੀ ਪਿੰਡ ਦਾ ਨਾਂ ਪੱਕ ਜਾਂਦਾ ਸੀ, ਜਿਸ ਨੂੰ ਲੋਕਾਂ ਨੇ ਚੱਕ ਕਹਿਣਾ ਸ਼ੁਰੂ ਕਰ ਦਿੱਤਾ ਸੀ। ਕਈਆਂ ਨੇ ਚੱਕਾਂ ਨਾਲ ਆਪਣੇ ਪਿਛਲੇ ਪਿੰਡਾਂ ਦੇ ਨਾਂ ਜੋੜ ਲਏ ਸਨ। ਜਰਨੈਲ ਸਿੰਘ ਹੋਰਾਂ ਦਾ ਚੱਕ ਵੀ ਮੁਜਾਰਾ ਡਿੰਗਰੀਆਂ ਹੀ ਵੱਜਦਾ ਸੀ। ਜਰਨੈਲ ਸਿੰਘ ਦਾ ਜਨਮ ਜ਼ਿਲ੍ਹਾ ਅਤੇ ਤਹਿਸੀਲ ਲਾਇਲਪੁਰ, ਹੁਣ ਫੈਸਲਾਬਾਦ, ਦੇ ਚੱਕ ਨੰਬਰ 272 ਉਜਾਗਰ ਸਿੰਘ ਢਿੱਲੋਂ ਦੇ ਘਰ ਮਾਤਾ ਗੁਰਚਰਨ ਕੌਰ ਦੀ ਕੁੱਖੋਂ ਹੋਇਆ ਸੀ। ਉਹ 1934-35 ਦੇ ਆਲੇ ਦੁਆਲੇ ਜੰਮਿਆ, ਪਰ ਸਰਟੀਫਿਕੇਟ ਉੱਤੇ ਉਹਦੀ ਜਨਮ ਤਰੀਕ 20 ਫਰਵਰੀ 1936 ਲਿਖੀ ਹੋਈ ਹੈ। ਉਦੋਂ ਪਰਿਵਾਰ ਦਾ ਮੁਖੀ ਬਾਬਾ ਦਸੌਂਦਾ ਸਿੰਘ ਸੀ। ਉਹ ਖੇਤੀਬਾੜੀ ਕਰਦੇ ਅਤੇ ਡੰਗਰ ਪਾਲਦੇ। ਉਹਦੇ ਦੋ ਪੁੱਤਰ ਸਨ ਅਤੇ ਇੱਕ ਧੀ। ਵੱਡਾ ਪੁੱਤਰ ਗੁਰਦਿੱਤ ਸਿੰਘ ਅਣਵਿਆਹਿਆ ਰਹਿ ਗਿਆ। ਉਦੋਂ ਜੰਮਦੀਆਂ ਕੁੜੀਆਂ ਮਾਰਨ ਦਾ ਆਮ ਵਰਤਾਰਾ ਸੀ, ਜਿਸ ਕਰਕੇ ਜੱਟਾਂ ਦੇ ਸਾਰੇ ਮੁੰਡੇ ਵਿਆਹਣ 'ਚ ਮੁਸ਼ਕਿਲ ਆਉਂਦੀ ਸੀ। ਪਿੰਡਾਂ 'ਚ ਛੜੇ ਬਾਬੇ ਆਮ ਸੁਣੀਂਦੇ ਸਨ। ਪੰਜਾਬੀ ਲੋਕ ਗੀਤਾਂ 'ਚ ਛੜਿਆਂ ਬਾਰੇ ਬਥੇਰੇ ਟੱਪੇ ਜੋੜੇ ਹੋਏ ਮਿਲਦੇ ਸਨ। ਦਸੌਂਦਾ ਸਿੰਘ ਨੇ ਆਪਣਾ ਛੋਟਾ ਪੁੱਤਰ ਵਿਆਹ ਲਿਆ ਅਤੇ ਧੀ ਵੀ ਵਿਆਹ ਦਿੱਤੀ, ਪਰ ਧੀ ਵਿਚਾਰੀ ਦੇ ਭਾਗ ਮਾੜੇ ਨਿਕਲੇ। ਉਦੋਂ ਜਨੇਤਾਂ ਗੱਡਿਆਂ 'ਤੇ ਢੁੱਕਦੀਆਂ ਸਨ। ਜਨੇਤ ਦੀ ਸੇਵਾ ਦਸੌਂਦਾ ਸਿੰਘ ਦੇ ਭਾਈਚਾਰੇ ਪੁੱਜ ਕੇ ਕੀਤੀ ਗਈ। ਆਨੰਦ ਕਾਰਜ ਹੋਏ ਅਤੇ ਵਿਆਹ ਸੰਪੂਰਨ ਹੋਇਆ। ਜਨੇਤ ਡੋਲੀ ਲੈ ਕੇ ਗੱਡਿਆਂ 'ਤੇ ਆਪਣੇ ਪਿੰਡ ਪਰਤਣ ਲੱਗੇ ਤਾਂ ਰਾਹ 'ਚ ਗੱਡੇ ਦੌੜਾਉਣ ਦੀ ਬਾਜੀ ਲੱਗ ਗਈ। ਲਾੜਾ ਬੜੇ ਚਾਅ 'ਚ ਸੀ, ਉਹਨੇ ਗੱਡਾ ਭਜਾਇਆ ਜੋ ਟੋਏ 'ਚ ਪੈ ਕੇ ਹੁਜਕਾ ਖਾ ਗਿਆ। ਮਾੜੀ ਕਿਸਮਤ ਨੂੰ ਲਾੜਾ ਹੀ ਪਹੀਏ ਅੱਗੇ ਡਿੱਗ ਪਿਆ ਅਤੇ ਪਹੀਆ ਉਹਨੂੰ ਦਰੜਦਾ ਉੱਤੋਂ ਦੀ ਲੰਘ ਗਿਆ। ਸੱਟ ਇੰਨੀ ਭੈੜੀ ਲੱਗੀ ਕਿ ਉੱਥੇ ਹੀ ਉਹਦੇ ਪ੍ਰਾਣ ਨਿਕਲ ਗਏ। ਜਰਨੈਲ ਦਾ ਭੂਆ ਸਹੁਰੇ ਘਰ ਜਾਣ ਤੋਂ ਪਹਿਲਾਂ ਹੀ ਵਿਧਵਾ ਹੋ ਗਈ। ਉਹ ਪੇਕੀ ਪਰਤੀ ਤਾਂ ਆਪਣੇ ਬਾਪ ਨੂੰ ਕਹਿਣ ਲੱਗੀ, ਬਾਪੂ ਮੈਨੂੰ ਹੁਣ ਕਿਸੇ ਹੋਰ ਥਾਂ ਨਾ ਬਿਠਾਈ, ਮੈਂ ਤੇਰੇ ਘਰ ਹੀ ਰਹੂੰ ਅਤੇ ਤੇਰਾ ਤੀਜਾ ਪੁੱਤ ਬਣ ਕੇ ਕੰਮ ਕਰੂੰ। ਉਹ ਸੱਚਮੁੱਚ ਹੀ ਤੀਜਾ ਪੁੱਤ ਬਣੀ ਰਹੀ ਅਤੇ ਘਰ ਦਾ ਕੰਮ ਕਰਨ ਦੇ ਨਾਲ ਨਾਲ ਖੇਤਾਂ ਦਾ ਕੰਮ ਵੀ ਕਰਵਾਉਂਦੀ ਰਹੀ। ਜਦੋਂ ਉਜਾਗਰ ਸਿੰਘ ਦੇ ਘਰ ਪਲੇਠੀ ਦੇ ਪੁੱਤਰ ਦਾ ਜਨਮ ਹੋਇਆ ਤਾਂ ਬੱਚੇ ਨੂੰ ਮਾਂ ਗੁਰਬਚਨ ਕੌਰ ਦੇ ਨਾਲ ਭੂਆ ਵੀ ਦੂਜੀ ਮਾਂ ਦੇ ਰੂਪ 'ਚ ਮਿਲ ਗਈ। ਫਿਰ ਭੂਆ ਭਤੀਜੇ ਦਾ ਪਿਆਰ ਸਾਰੀ ਉਮਰ ਮਾਂ ਪੁੱਤ ਦੇ ਪਿਆਰ ਵਾਂਗ ਨਿਭਿਆ। ਭੂਆ ਨੇ ਨਾ ਸਿਰਫ ਜਰਨੈਲ ਸਿੰਘ
ਤੇ ਉਹਦੀਆਂ ਭੈਣਾਂ ਨੂੰ ਪਾਲਿਆ ਸੰਭਾਲਿਆ, ਸਗੋਂ ਜਰਨੈਲ ਸਿੰਘ ਦੇ ਬੱਚਿਆਂ ਨੂੰ ਵੀ ਠੰਡੀ ਛਾਂ ਦਿੱਤੀ। ਅੰਗਰੇਜ਼ਾਂ ਦੇ ਰਾਜ ਸਮੇਂ ਬਾਹਰ ਦੇ ਫੌਜੀ ਆਬਾਦਕਾਰਾਂ ਵਿੱਚ ਜਰਨੈਲ ਚੋਟੀ ਦਾ ਨਾਂ ਸੀ। ਇਹੋ ਨਾਂ ਢਿੱਲੋਂ ਪਰਿਵਾਰ ਨੇ ਆਪਣੀ ਅਗਲੀ ਪੀੜ੍ਹੀ ਦੇ ਪਲੇਠੇ ਬੱਚੇ ਦਾ ਰੱਖਿਆ। ਸੰਭਵ ਹੈ ਉਦੋਂ ਉਹਦੇ ਮਾਪਿਆਂ ਨੇ ਉਹਨੂੰ ਫੌਜ ਦਾ ਜਰਨੈਲ ਚਿਤਵਿਆ ਹੋਵੇ, ਪਰ ਕੁਦਰਤ ਨੇ ਉਹਨੂੰ ਫੁੱਟਬਾਲ ਦਾ ਜਰਨੈਲ ਬਣਾਇਆ। ਨਿੱਕਾ ਹੁੰਦਾ ਉਹ ਪੰਘੂੜੇ 'ਚ ਪਿਆ ਆਪਣੇ ਪੈਰ ਦੇ ਅੰਗੂਠੇ ਨੂੰ ਚੂਸਦਾ ਰਹਿੰਦਾ। ਇੱਕ ਦਿਨ ਇੱਕ ਸਾਧੂ ਦਰ ਅੱਗੇ ਆਇਆ ਤਾਂ ਪੰਘੂੜੇ 'ਚ ਪਏ ਬਾਲ ਨੂੰ ਨੀਝ ਨਾਲ ਵੇਖਣ ਲੱਗਾ। ਉਹ ਦੋਵਾਂ ਹੱਥਾਂ ਨਾਲ ਪੈਰ ਫੜੀ ਪੈਰ ਦਾ ਅੰਗੂਠਾ ਚੁੰਘ ਰਿਹਾ ਸੀ। ਜਰਨੈਲ ਦੀ ਮਾਤਾ ਨੇ ਸਾਧੂ ਨੂੰ ਰੋਟੀ ਖਾਣ ਲਈ ਪੁੱਛਿਆ ਤਾਂ ਸਾਧੂ ਨੇ ਬੱਚੇ ਨੂੰ ਆਸ਼ੀਰਵਾਦ ਦਿੰਦਾ ਕਿਹਾ, ਮਾਤਾ ਇਹ ਜੋ ਤੇਰਾ ਬਾਲ ਹੈ ਬੜਾ ਕਰਮਾਂ ਵਾਲਾ ਹੋਏਗਾ, ਇਹ ਹੱਥਾਂ ਨਾਲ ਨਹੀਂ ਪੈਰਾਂ ਨਾਲ ਧਨ ਕਮਾਏਗਾ ਅਤੇ ਜੱਗ 'ਤੇ ਆਪਣਾ ਨਾਂ ਰੌਸ਼ਨ ਕਰੇਗਾ। ਉਸ ਸਾਧੂ ਦੀ ਭਵਿੱਖਬਾਣੀ ਬਿਰਥਾ ਨਹੀਂ ਗਈ। ਜਰਨੈਲ ਸਿੰਘ ਵੱਡਾ ਹੋ ਕੇ ਪੈਰਾਂ ਨਾਲ ਖੇਡਦਿਆਂ ਨਾ ਸਿਰਫ ਧਨ ਕਮਾਉਂਦਾ ਰਿਹਾ ਸਗੋਂ ਸ਼ੋਹਰਤ ਦੀਆਂ ਬੁਲੰਦੀਆਂ ਵੀ ਸਰ ਕਰਦਾ ਗਿਆ। ਉਹ ਬੜੇ ਮਾਣ ਨਾਲ ਦੱਸਦਾ ਹੁੰਦਾ ਸੀ ਕਿ ਫੁੱਟਬਾਲ ਖੇਡ ਕੇ ਮੈਂ 10 ਖੇਤ ਖਰੀਦੇ, ਫੁੱਟਬਾਲ ਦੇ ਸਿਰ 'ਤੇ ਮੈਂ ਦੇਸ਼ ਪ੍ਰਦੇਸ਼ ਘੁੰਮਿਆ ਅਤੇ ਵੱਡੇ ਲੋਕਾਂ ਨੂੰ ਮਿਲਦਾ ਰਿਹਾ। ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਇਨਾਮ ਦਿੰਦੇ ਰਹੇ। ਖੇਡ ਦੇ ਜ਼ਰੀਏ ਖੇਡਾਂ ਦਾ ਅਫਸਰ ਅਤੇ ਡਾਇਰੈਕਟਰ ਬਣਿਆ। ਜਰਨੈਲ ਸਿੰਘ ਨੇ ਫੁੱਟਬਾਲ ਨੂੰ ਦਿੱਤਾ ਵੀ ਬਹੁਤ ਅਤੇ ਫੁੱਟਬਾਲ ਤੋਂ ਲਿਆ ਵੀ ਬਹੁਤ। ਬਾਹਰ ਦੇ ਖੁੱਲ੍ਹੇ ਮਾਹੌਲ 'ਚ ਜੰਮੇ ਬੱਚਿਆਂ ਵਾਂਗ ਉਹ ਬਚਪਨ ਤੋਂ ਹੀ ਹੁੰਦੜਹੇਲ ਸੀ। ਮੁੰਡੇ ਲੀਰਾਂ ਦੀ ਖਿੱਦੋ ਬਣਾ ਲੈਂਦੇ ਅਤੇ ਬੀਆਂ ਵਿੱਚ ਠੇਡੇ ਮਾਰਦੇ ਫਿਰਦੇ। ਲੀਰਾਂ ਦੀ ਖਿੱਦੋ ਮੜਨ ਵਿੱਚ ਉਹ ਨਿੱਕਾ ਹੁੰਦਾ ਹੀ ਮਾਹਰ ਹੋ ਗਿਆ ਸੀ। ਜਰਨੈਲ ਹੋਰਾਂ ਦੇ ਘਰ ਦੇ ਮੂਹਰੇ ਖੇਡ ਮੈਦਾਨ ਸੀ, ਜਿੱਥੇ ਸ਼ਾਮ ਨੂੰ ਪਿੰਡ ਦੇ ਮੁੰਡੇ ਖੇਡਣ ਲਈ ਇਕੱਠੇ ਹੁੰਦੇ ਅਤੇ ਜਿੱਦ ਜਿੱਦ ਕੇ ਖੇਡਦੇ। ਜਰਨੈਲ ਸਿੰਘ ਰਜਬਾਹੇ ਦੀ ਪੱਟੜੀ 'ਤੇ ਦੌੜਦਾ ਅਤੇ ਹਾਣੀਆਂ ਨਾਲ ਖੇਡਦਿਆਂ ਹਨੇਰੇ ਪਏ ਘਰ ਵੜਦਾ। ਉਹ ਡੰਗਰ ਚਾਰਦਾ, ਮੁਰੱਬਿਆਂ ਦੀਆਂ ਖੁੱਲ੍ਹਾਂ ਮਾਣਦਾ। ਘਰ 'ਚ ਲਵੇਰਾ ਆਮ ਹੁੰਦਾ ਸੀ, ਦੁੱਧ ਘਿਓ ਦੀ ਲਹਿਰ ਬਹਿਰ ਸੀ। ਜਰਨੈਲ ਦਾ ਬਾਬਾ ਆਪਣੇ ਲਾਡਲੇ ਪੋਤੇ ਨੂੰ ਪਹਿਲਣ ਝੋਟੀ ਦਾ ਦੁੱਧ ਪਿਆਉਂਦਾ। ਹੌਲੀ ਹੌਲੀ ਬਾਬਾ ਉਮਰੋਂ ਢਲ ਰਿਹਾ ਸੀ ਅਤੇ ਜਰਨੈਲ ਬਚਪਨ ਤੋਂ ਜਵਾਨੀ ਵੱਲ ਚੜ੍ਹ ਰਿਹਾ ਸੀ। ਇੱਕ ਦਿਨ ਬਾਬੇ ਨੇ ਪੋਤੇ ਨੂੰ ਬਾਹੋਂ ਵੜ ਕੇ ਉਠਾਲਣ ਲਈ ਕਿਹਾ। ਉਹ ਖੁੰਡੀ 'ਤੇ ਜਰਨੈਲ ਦੇ ਸਹਾਰੇ ਨਾਲ ਉੱਠ ਖੜਿਆ। ਫਿਰ ਤਾਂ ਨਿੱਤ ਦਾ ਕਰਮ ਹੋ ਗਿਆ, ਉੱਠਦਿਆਂ ਬਾਬੇ ਨੇ ਪੋਤੇ ਨੂੰ ਅਸੀਸ ਦੇਣੀ। ਉਹਨੇ ਆਪਣੇ ਪੁੱਤਰ ਉਜਾਗਰ ਸਿੰਘ ਨੂੰ ਕਹਿਣਾ, ਜਰਨੈਲ ਨੂੰ ਕਦੇ ਝਿੜਕੀ ਨਾ, ਇਹਨੇ ਕੁਝ ਬਣਨਾ ਹੈ, ਤੂੰ ਦੇਖਦਾ ਰਹੀ, ਇਹ ਕੁਝ ਬਣ ਕੇ ਦਿਖਾਓ, ਇਹ ਬੜੀ ਚੀਜ਼ ਹੈ। ਪਤਾ ਨਹੀਂ ਬਾਬੇ ਨੂੰ ਇਹ ਅੰਤਰ ਗਿਆਨ ਕਿੱਥੋਂ ਹੋ ਗਿਆ ਸੀ ਜਾਂ ਫਿਰ ਜਰਨੈਲ ਸਿੰਘ ਦਾ ਵਧੀਆ ਖਿਡਾਰੀ ਬਣਨਾ ਬਜ਼ੁਰਗ ਦੀਆਂ ਅਸੀਸਾਂ ਦਾ ਹੀ ਫਲ ਸੀ। ਚੱਕ 272 ਦੇ ਆਸ ਪਾਸ ਮਾਹਲਪੁਰ ਦੇ ਪਿੰਡਾਂ ਵੱਲੋਂ ਵੱਸੇ 7-8 ਚੱਕ ਹੋਰ ਸਨ। ਉਹਨਾਂ ਚੱਕਾਂ ਵਿੱਚ ਮਾਹਲਪੁਰ ਵਾਂਗ ਹੀ ਫੁੱਟਬਾਲ ਖੇਡਣ ਦਾ ਸ਼ੌਕ ਸੀ। ਉਹਨਾਂ ਪਿੰਡਾਂ ਦੇ ਆਪਸ ਵਿੱਚ ਮੈਚ ਵੀ ਹੁੰਦੇ ਰਹਿੰਦੇ। ਇਸ ਮਾਹੌਲ ਨੇ ਬਾਲਕ ਜੈਲੇ ਦੇ ਮਨ ਵਿੱਚ ਫੁੱਟਬਾਲ ਦੀ ਖੇਡ ਦੀਆਂ ਜੜ੍ਹਾਂ ਲਾ ਦਿੱਤੀਆਂ ਜੋ ਸਮੇਂ ਨਾਲ ਪੁੰਗਰਦੀਆਂ ਗਈਆਂ ਅਤੇ ਇੱਕ ਦਿਨ ਵੱਡਾ ਬਿਰਛ ਬਣ ਗਈਆਂ। ਚੱਕਾਂ ਵਿੱਚ ਖੇਡੀ ਅਤੇ ਵੇਖੀ ਫੁੱਟਬਾਲ ਦੇ ਦ੍ਰਿਸ਼ ਜਰਨੈਲ ਸਿੰਘ ਦੇ ਚੇਤਿਆਂ ਵਿੱਚ ਆਖਰੀ ਦਿਨਾਂ ਤੱਕ ਵਸੇ ਰਹੇ। ਆਰੰਭ ਵਿੱਚ ਉਹ ਖਿੱਦੋ ਨੂੰ ਪੈਰ ਨਾਲ ਕੰਧ 'ਚ ਮਾਰਨ ਖੇਡਦਾ ਸੀ। ਕੰਧ ਉੱਤੇ ਦਾਇਰਾ ਲਾ ਲੈਂਦਾ ਅਤੇ ਕਿੱਕ ਦਾਇਰੇ 'ਚ ਮਾਰਦਾ। ਬਾਅਦ 'ਚ ਉਹ ਕੋਚਿੰਗ ਦਿੰਦਿਆਂ ਦੱਸਦਾ ਵੀ ਰਿਹਾ ਕਿ ਫੁੱਟਬਾਲ ਹਮੇਸ਼ਾ ਛੋਟੀ ਗੇਂਦ ਨਾਲ ਖੇਡਣੀ ਸ਼ੁਰੂ ਕਰਨੀ ਚਾਹੀਦੀ ਹੈ, ਇਸ ਨਾਲ ਬੁਨਿਆਦੀ ਸਕਿੱਲ ਆ ਜਾਂਦੀ ਹੈ ਅਤੇ ਨਿਸ਼ਾਨਾ ਪੱਕ ਜਾਂਦਾ, ਫਿਰ ਵੱਡੀ ਬਾਲ ਨਾਲ ਖੇਡਣਾ ਆਸਾਨ ਹੋ ਜਾਂਦਾ। ਮੁੱਢਲੀ ਸਿੱਖਿਆ ਉਹਨੇ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਹਾਸਲ ਕੀਤੀ। ਫਿਰ ਉਹ ਪਿੰਡੋਂ 3-4 ਮੀਲ ਦੂਰ ਬਾਰ ਖਾਲਸਾ ਹਾਈ ਸਕੂਲ ਚੱਕ 48 'ਚ ਪੜ੍ਹਨ ਲੱਗਾ। ਉਸ ਸਕੂਲ 'ਚ ਫੁੱਟਬਾਲ ਖੇਡਣ ਦਾ ਹੋਰ ਵੀ ਵਧੀਆ ਮਾਹੌਲ ਸੀ। ਉੱਥੇ ਕਈ ਮੈਦਾਨ ਸਨ ਜਿਨ੍ਹਾਂ 'ਚ ਮੁੰਡੇ ਕਿੱਕਾਂ ਮਾਰਦੇ ਰਹਿੰਦੇ। ਉਹ 6ਵੀਂ 'ਚ ਪੜ੍ਹਦਾ ਸੀ ਜਦੋਂ ਦੇਸ਼ ਦੀ ਵੰਡ ਹੋਈ। ਜਰਨੈਲ ਸਿੰਘ ਦੀ ਮਾਸੀ ਦਾ ਇੱਕ ਲੜਕਾ ਫੌਜ 'ਚ ਸੀ। ਉਹਨੇ ਜਰਨੈਲ ਸਿੰਘ ਹੋਰਾਂ ਦੇ ਪਰਿਵਾਰ ਨੂੰ ਧਾੜਵੀਆਂ ਦੀ ਮਾਰ ਵਿੱਚੋਂ ਕੱਢ ਕੇ ਸ਼ਰਲੀ ਕੈਂਪ ਵਿੱਚ ਲਿਆਂਦਾ। ਕੈਂਪ ਵਿੱਚ ਵੀ ਖਤਰਾ ਸਿਰ 'ਤੇ ਮੰਡਰਾ ਰਿਹਾ ਸੀ। ਕਦੇ ਕਦੇ ਗੋਲੀਆਂ ਦੀ ਠਾਹ ਠੂਹ ਵੀ ਸੁਣਦੀ। ਮਾਰੇ ਗਿਆਂ ਦੀਆਂ ਖਬਰਾਂ ਹਰ ਰੋਜ਼ ਆਉਂਦੀਆਂ। ਚੱਕਾਂ ਦੇ ਚੱਕ ਉੱਜੜੀ ਜਾ ਰਹੇ ਸਨ। ਹਰ ਕਿਸੇ ਨੂੰ ਜਾਨ ਦੀ ਬਣੀ ਹੋਈ ਸੀ। ਫੌਜੀ ਮਸੇੜ ਦੀ ਮਦਦ ਨਾਲ ਔਰਤਾਂ ਅਤੇ ਬੱਚੇ ਇੱਕ ਫੌਜੀ ਦਸਤੇ ਦੀ ਰਖਵਾਲੀ 'ਚ ਵਤਨ ਨੂੰ ਰਵਾਨਾ ਕਰ ਦਿੱਤੇ। ਟਰੱਕਾਂ ਉੱਤੇ ਤਰਪਾਲਾਂ ਪਾ ਕੇ ਔਰਤਾਂ ਨੂੰ ਲੁਕੋਇਆ ਹੋਇਆ ਸੀ। ਰਸਤੇ 'ਚ ਕਈ ਥਾਈਂ ਟਰੱਕਾਂ ਉੱਤੇ ਗੋਲੀਆਂ ਚੱਲੀਆਂ। ਟਰੱਕ ਦੇ ਟਾਇਰ ਪੈਂਚਰ ਹੋ ਜਾਂਦੇ ਅਤੇ ਕਾਫਲਾ ਰੁਕ ਜਾਂਦਾ। ਪਠੀਰ ਉਮਰ ਦਾ ਜਰਨੈਲ ਤਰਪਾਲ ਦੀਆਂ ਵਿਰਲਾਂ ਵਿੱਚੋਂ ਦੀ ਬਾਹਰ ਵੇਖਣ ਲਈ ਆਉਣਦਾ ਤਾਂ ਜਨਾਨੀਆਂ ਉਹਨੂੰ ਬਾਹੋਂ ਫੜ ਕੇ ਭੁੰਜੇ ਬਿਠਾ ਲੈਂਦੀਆਂ। ਬਾਹਰ ਅੱਗ ਸੀ, ਲਹੂ ਸੀ, ਗੋਲੀਆਂ ਚੱਲ ਰਹੀਆਂ ਸਨ ਅਤੇ ਕਹਿਰ ਵਰਤ ਰਿਹਾ ਸੀ। ਲਾਹੌਰ ਸ਼ਹਿਰ ਜਲ ਰਿਹਾ ਸੀ। ਸਾੜੇ ਗਏ ਘਰਾਂ 'ਚੋਂ ਧੂੰਆਂ ਉੱਠ ਰਿਹਾ ਸੀ। 13-14 ਸਾਲ ਦੇ ਜਰਨੈਲ ਸਿੰਘ ਨੇ ਉਹ ਦਿਲ ਦਹਿਲਾ ਦੇਣ ਵਾਲੇ ਭਿਆਨਕ ਦ੍ਰਿਸ਼ ਆਪਣੀ ਅੱਖੀਂ ਵੇਖੇ ਜੋ ਸਾਰੀ ਉਮਰ ਨਾ ਭੁੱਲ ਸਕੇ। ਅਖੀਰ ਉਹ ਅਰਦਾਸਾਂ ਕਰਦੇ ਅੰਮ੍ਰਿਤਸਰ ਪਹੁੰਚੇ ਅਤੇ ਮਾਲ ਗੱਡੀ ਉੱਤੇ ਚੜ੍ਹ ਕੇ ਫਗਵਾੜੇ ਰਾਹੀਂ ਆਪਣੇ ਪੁਰਾਣੇ ਪਿੰਡ ਮਜਾਰਾ ਡਿੰਗਰੀਆਂ ਪੁੱਜੇ।
ਜਰਨੈਲ ਸਿੰਘ ਮਾਪਿਆਂ ਦੇ ਆਉਣ ਤੱਕ ਉਹ ਸਕੇ ਸੰਬੰਧੀਆਂ ਕੋਲ ਰਿਹਾ। ਫਿਰ ਉਹਨਾਂ ਨੂੰ ਗੜ ਸ਼ੰਕਰ ਲਾਗੇ ਪਿੰਡ ਪਨਾਮ 'ਚ ਜ਼ਮੀਨ ਅਲਾਟ ਹੋਈ ਅਤੇ ਜੀਵਨ ਨਵੇਂ ਸਿਰਿਓਂ ਸ਼ੁਰੂ ਹੋਇਆ। ਜਰਨੈਲ ਨੂੰ ਆਮ ਕਿਸਾਨ ਮੁੰਡਿਆਂ ਵਾਂਗ ਡੰਗਰ ਚਾਰਨੇ ਪਏ ਅਤੇ ਖੇਤਾਂ 'ਚ ਕੰਮ ਕਰਨਾ ਪਿਆ। ਕੁਝ ਸਮੇਂ ਲਈ ਫੁੱਟਬਾਲ ਉਹਨੂੰ ਭੁੱਲ ਭੁਲਾ ਹੀ ਗਈ। ਉਜਾੜੇ ਪਿੱਛੋਂ ਜਰਨੈਲ ਸਿੰਘ ਗੌਰਮੈਂਟ ਹਾਈ ਸਕੂਲ ਗੜ ਸ਼ੰਕਰ 'ਚ ਪੜ੍ਹਨ ਲੱਗਾ। ਉੱਥੇ ਉਹਨੇ 7ਵੀਂ ਅਤੇ 8ਵੀਂ ਜਮਾਤ ਪਾਸ ਕੀਤੀ। ਉਹ ਸਕੂਲ 'ਚ ਪੜ੍ਹਦਿਆਂ ਉਹਨੂੰ ਫਿਰ ਫੁੱਟਬਾਲ ਖੇਡਣ ਦਾ ਮਾਹੌਲ ਮਿਲ ਗਿਆ। ਕਈਆਂ ਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਜਰਨੈਲ ਸਿੰਘ ਦਾ ਵਿਆਹ ਬੀਬੀ ਇਕਬਾਲ ਕੌਰ ਨਾਲ 8ਵੀਂ ਜਮਾਤ 'ਚ ਪੜ੍ਹਦੇ ਦਾ ਹੋ ਗਿਆ ਸੀ। ਉਹ ਅਕਸਰ ਕਿਹਾ ਕਰਦਾ ਸੀ ਕਿ ਜਦੋਂ ਲੋਕ ਹਿੰਦ ਪਾਕ ਵਿੱਚ ਘਰ ਵੰਡੇ ਗਏ ਸਨ ਤਾਂ ਉਹ ਅਤੇ ਇਕਬਾਲ ਇਕੱਠੇ ਹੋ ਗਏ ਸਨ। ਜਰਨੈਲ ਸਿੰਘ ਦਾ ਬਾਬਾ ਤਾਂ ਚੱਕਾਂ ਵਿੱਚ ਹੀ ਪੂਰਾ ਹੋ ਗਿਆ ਅਤੇ ਉਹਨਾਂ ਨੂੰ ਬਾਰ ਵਾਲੀ ਜ਼ਮੀਨ ਬਦਲੇ ਪਿੰਡ ਪਨਾਮ ਦੇ ਅਤੇ ਟਾਂਡੇ ਲਾਗੇ ਪਿੰਡ ਨੈਣੋਵਾਲ ਰਾਜਪੂਤਾਂ 'ਚ ਜ਼ਮੀਨ ਅਲਾਟ ਹੋਈ। ਉਦੋਂ ਜਰਨੈਲ ਸਿੰਘ ਦੇ ਮਾਤਾ ਪਿਤਾ ਅਤੇ ਉਹਦੀਆਂ ਭੈਣਾਂ ਪਨਾਮ ਰਹੀਆਂ ਸਨ, ਜਦਕਿ ਜਰਨੈਲ ਸਿੰਘ ਆਪਣੇ ਤਾਏ ਅਤੇ ਭੂਆ ਨਾਲ ਨੈਣੋਵਾਲ ਚਲਾ ਗਿਆ। ਪਰ ਉਹ ਜੁਦਾਈ ਥੋੜ੍ਹਾ ਚਿਰ ਹੀ ਰਹੀ ਅਤੇ ਫਿਰ ਸਾਰਾ ਪਰਿਵਾਰ ਪਨਾਮ ਇਕੱਠਾ ਹੋ ਗਿਆ। 9ਵੀਂ ਅਤੇ 10ਵੀਂ ਜਮਾਤ ਜਰਨੈਲ ਸਿੰਘ ਨੇ ਸਰਹਾਲ ਮੁੰਡੀ ਦੇ ਸਕੂਲ ਤੋਂ ਪਾਸ ਕੀਤੀ। ਉਹ ਸਕੂਲ ਦਾ ਪੀਟੀ ਹਰਬੰਸ ਸਿੰਘ ਸ਼ਾਹੀ ਸੀ, ਜਿਹਨੂੰ ਜਰਨੈਲ ਸਿੰਘ ਦਾ ਪਹਿਲਾ ਕੋਚ ਕਿਹਾ ਜਾ ਸਕਦਾ ਹੈ। ਉਹਨੇ ਜਰਨੈਲ ਸਿੰਘ ਨੂੰ ਫੁੱਟਬਾਲ ਦੇ ਗੁਰ ਸਿਖਾਉਣੇ ਸ਼ੁਰੂ ਕੀਤੇ, ਜਿਸ ਨਾਲ ਉਹਦੀ ਖੇਡ 'ਚ ਕਾਫੀ ਸੁਧਾਰ ਆਇਆ। 1952 'ਚ ਉਹਨੇ ਮੈਟ੍ਰਿਕ ਕੀਤੀ, ਤਿਆਰੀਆਂ ਕਾਲਜ ਨਵਾਂਸ਼ਹਿਰ 'ਚ ਦਾਖਲ ਹੋਇਆ। ਉਹ ਪਨਾਮ ਤੋਂ ਸਾਈਕਲ ਉੱਤੇ ਅਤੇ ਕਈ ਵਾਰ ਦੌੜ ਕੇ ਹੀ ਕਾਲਜ ਚਲਾ ਜਾਂਦਾ। ਕਾਲਜੋਂ ਆ ਕੇ ਪਿਤਾ ਨਾਲ ਖੇਤੀਬਾੜੀ ਦੇ ਕੰਮ 'ਚ ਹੱਥ ਵਟਾਉਂਦਾ। ਉਹਦਾ ਪਿਤਾ ਬੇਸ਼ੱਕ ਅਨਪੜ੍ਹ ਸੀ, ਪਰ ਉਹਦੇ ਮਨ 'ਚ ਸੀ ਕਿ ਜਰਨੈਲ ਨੂੰ ਪੜ੍ਹਾਉਣਾ ਵੀ ਹੈ ਅਤੇ ਖਿਡਾਉਣਾ ਵੀ ਹੈ। ਉਹਨੇ 6 ਧੀਆਂ ਅਤੇ 3 ਪੁੱਤਰਾਂ ਵਿੱਚ ਸਭ ਤੋਂ ਵੱਧ ਖੁਰਾਕ ਜਰਨੈਲ ਨੂੰ ਖੁਆਈ। ਕਈ ਵਾਰੀ ਤਾਂ ਤਾਜ਼ੀ ਚੋਈ ਮੱਝ ਦੇ ਦੁੱਧ ਦੀ ਪੂਰੀ ਬਾਲਟੀ ਜਰਨੈਲ ਨੂੰ ਪਿਆ ਛੱਡਦਾ। ਜਦੋਂ ਚਿੰਗੀ ਚਿੱਗੀ ਲਾ ਕੇ ਦੁੱਧ ਪੀਂਦਾ ਤਾਂ ਬਾਪ ਦੂਜੇ ਪਾਸੇ ਵੇਖਣ ਲੱਗ ਪੈਂਦਾ, ਕਿਤੇ ਪੁੱਤ ਨੂੰ ਨਜ਼ਰ ਹੀ ਨਾ ਲੱਗ ਜੇ। ਰੱਜਵਾਂ ਦੁੱਧ ਪੀਣ ਨਾਲ ਜਰਨੈਲ ਸਿੰਘ ਨੂੰ ਚੋਰੀਓਂ ਕਾੜਨੀ ਦੀ ਮਲਾਈ ਖਾਣ ਦਾ ਵੀ ਸ਼ੌਕ ਸੀ। ਮਾਂ ਮਲਾਈ 'ਚ ਠੂੰਗੇ ਵੱਜੇ ਵੇਖ ਕੇ ਉੱਤੋਂ ਤਾਂ ਕਲਪਦੀ ਪਰ ਮਨੋਂ ਖੁਸ਼ ਹੁੰਦੀ। ਕਸਰਤ ਉਹ ਇੰਨੀ ਕਰਦਾ ਸੀ ਕਿ ਖਾਧਾ ਪੀਤਾ ਸਭ ਹਜ਼ਮ ਹੋ ਜਾਂਦਾ। ਜਰਨੈਲ ਸਿੰਘ ਦੀਆਂ ਭੈਣਾਂ 'ਚੋਂ ਹੁਣ 5 ਵੈਨਕੂਵਰ 'ਚ ਹਨ ਅਤੇ 1 ਇਸਰੋ ਵਾਲ ਵਿਆਹੀ ਹੋਈ ਹੈ। ਇੱਕ ਛੋਟਾ ਭਰਾ ਚੈਨ ਸਿੰਘ 1955 ਦੇ ਆਸ ਪਾਸ ਟਾਈਫਾਇਡ ਨਾਲ ਗੁਜ਼ਰ ਗਿਆ ਸੀ। ਦੂਜਾ ਭਰਾ ਕਰਨੈਲ ਸਿੰਘ ਕੈਨੇਡਾ ਵਿੱਚ ਹੈ। ਜਰਨੈਲ ਸਿੰਘ ਨੂੰ ਸਭ ਜਾਣਦੇ ਹਨ, ਪਰ ਉਹਨੂੰ ਖੁੱਲ੍ਹੀਆਂ ਖੁਰਾਕਾਂ ਖੁਆ ਕੇ ਤਕੜਾ ਜਵਾਨ ਬਣਾਉਣ ਵਾਲੇ ਬਾਬਾ ਦਸੌਂਦਾ ਸਿੰਘ, ਤਾਇਆ ਗੁਰਜੀਤ ਸਿੰਘ, ਬਾਪੂ ਉਜਾਗਰ ਸਿੰਘ ਅਤੇ ਮਾਤਾ ਗੁਰਬਚਨ ਕੌਰ ਗੁੰਮਨਾਮੀ 'ਚ ਤੁਰ ਗਏ। ਜਰਨੈਲ ਸਿੰਘ ਦੀ ਭੂਆ ਭਾਵੇਂ ਇੱਕੋ ਸੀ, ਪਰ ਭੈਣਾਂ 6 ਅਤੇ ਧੀਆਂ 5, ਜੋ ਆਪੋ ਆਪਣੇ ਘਰ ਘੁੱਗ ਵੱਸਦੀਆਂ ਹਨ। ਉਸ ਦੀ ਪਤਨੀ ਇਕਬਾਲ ਕੌਰ ਉਸ ਤੋਂ 6 ਸਾਲ ਪਹਿਲਾਂ 1994 'ਚ ਪਰਲੋਕ ਸਿਧਾਰ ਗਈ ਸੀ। ਜਦੋਂ ਜਰਨੈਲ ਸਿੰਘ ਨਵਾਂ ਸ਼ਹਿਰ ਦੇ ਆਰੀਆ ਕਾਲਜ 'ਚ ਪੜ੍ਹਨ ਲੱਗਾ ਤਾਂ ਖਾਲਸਾ ਕਾਲਜ ਮਾਹਿਲਪੁਰ ਦਾ DP ਹਰਦਿਆਲ ਸਿੰਘ ਜਰਨੈਲ ਸਿੰਘ ਮਗਰ ਲੱਗ ਗਿਆ। FA ਦੇ ਦੂਜੇ ਸਾਲ ਉਹ ਉਹਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ ਲੈ ਗਿਆ। ਉੱਥੋਂ ਦੇ ਪ੍ਰਿੰਸੀਪਲ ਹਰਭਜਨ ਸਿੰਘ ਖੇਡਾਂ, ਖਾਸ ਕਰ ਫੁੱਟਬਾਲ ਦੇ ਆਸ਼ਿਕ ਸਨ। ਮਾਹਿਲਪੁਰ ਫੁੱਟਬਾਲ ਦਾ ਗੜ੍ਹ ਬਣ ਰਿਹਾ ਸੀ। ਪ੍ਰਿੰਸੀਪਲ ਸਾਹਿਬ ਨੇ ਉਹਨੂੰ ਖੇਡਦੇ ਵੇਖਿਆ ਤਾਂ ਪ੍ਰਸੰਨ ਹੋ ਕੇ ਕਾਲਜ ਵੱਲੋਂ ਰੋਜ਼ਾਨਾ 2 ਸਿਰ ਦੁੱਧ ਦੀ ਸਪੈਸ਼ਲ ਡਾਇਟ ਲਾ ਦਿੱਤੀ। ਉਹਨੂੰ ਕਿਤਾਬਾਂ ਲੈ ਦਿੱਤੀਆਂ, ਫੀਸ ਮਾਫ਼ ਕਰਕੇ ਰਿਹਾਇਸ਼ ਦੇ ਦਿੱਤੀ, ਗੱਲ ਕੀ ਪੜ੍ਹਾਈ ਮੁਫ਼ਤ ਕਰ ਦਿੱਤੀ। ਉਸੇ ਕਾਲਜ ਵਿੱਚ ਇੱਕ ਹੋਰ ਜਰਨੈਲ ਸਿੰਘ ਪੜ੍ਹਦਾ ਸੀ, ਜਿਹਨੇ ਦੌੜਾਂ 'ਚ ਬੜਾ ਨਾਂ ਕਮਾਇਆ। ਅਸੀਂ ਪੰਜਾਬ ਯੂਨੀਵਰਸਿਟੀ ਦੇ ਕੋਚਿੰਗ ਕੈਂਪ 'ਚ ਇਕੱਠੇ ਰਹੇ, ਜਿੱਥੇ ਉਹ ਫੁੱਟਬਾਲ ਦੇ ਜਰਨੈਲਾਂ ਦੀਆਂ ਗੱਲਾਂ ਸੁਣਾਉਂਦਾ ਹੁੰਦਾ ਸੀ। ਉਹਦੀ ਮ੍ਰਿਤੂ ਵੀ ਦੌੜਦਿਆਂ ਹੋਈ, ਜਿਸ ਬਾਰੇ ਮੈਂ ਅਖਾੜੇ ਦਾ ਸ਼ਹੀਦ ਲੇਖ ਲਿਖਿਆ, ਜੋ ਸਕੂਲੀ ਵਿਦਿਆਰਥੀਆਂ ਦੀ ਪਾਠ ਪੁਸਤਕ 'ਚ ਸ਼ਾਮਲ ਰਿਹਾ। ਜਰਨੈਲ ਸਿੰਘ ਨੇ ਆਪਣੇ ਪਿੰਡ ਨਿੱਤ ਦਾ ਆਉਣਾ ਜਾਣਾ ਛੱਡ ਕੇ ਮਾਹਿਲਪੁਰ ਹੀ ਰਹਿ ਪੈਣਾ। ਕੁਝ ਦਿਨਾਂ ਬਾਅਦ ਕਿਸੇ ਨੇ ਪ੍ਰਿੰਸੀਪਲ ਦੇ ਧਿਆਨ 'ਚ ਲਿਆਂਦਾ ਕਿ ਉਹ ਸ਼ਾਮ ਨੂੰ ਖੇਡਣ ਪਿੱਛੋਂ ਆਪਣੇ ਮਾਮੇ ਦੇ ਘਰ ਜਾਂਦਾ ਅਤੇ ਫਿਰ ਮੁੜ ਆਉਂਦਾ। ਉਹਦੇ ਮਾਮੇ ਦਾ ਮਾਹਿਲਪੁਰ ਦੇ ਬਾਜ਼ਾਰ 'ਚ ਸ਼ਰਾਬ ਦਾ ਠੇਕਾ ਸੀ। ਪ੍ਰਿੰਸੀਪਲ ਨੂੰ ਸ਼ੱਕ ਪਿਆ ਕਿਤੇ ਜਰਨੈਲ ਸਿੰਘ ਸ਼ਰਾਬ ਪੀਣੀ ਨਾ ਜਾਂਦਾ ਹੋਵੇ। ਉਹਨਾਂ ਨੇ ਆਪਣਾ ਸੇਵਕ ਬੰਤਾ ਸਿੰਘ ਉਹਦੇ ਮਗਰ ਲਾ ਦਿੱਤਾ ਕਿ ਅਸਲੀ ਗੱਲ ਦਾ ਪਤਾ ਕਰੇ। ਜਰਨੈਲ ਸਿੰਘ ਆਪਣੇ ਮਾਮੇ ਦੇ ਘਰੋਂ ਨਿਕਲਿਆ ਤਾਂ ਬੰਤਾ ਸਿੰਘ ਘਰ ਅੰਦਰ ਚਲਾ ਗਿਆ। ਘਰ ਵਾਲਿਆਂ ਨੂੰ ਪੁੱਛਿਆ ਕਿ ਜਰਨੈਲ ਸਿੰਘ ਹਰ ਰੋਜ਼ ਇੱਥੇ ਕੀ ਕਰਨ ਆਉਂਦਾ। ਜਵਾਬ ਮਿਲਿਆ ਕਿ ਉਹਦੇ ਘਰਦਿਆਂ ਨੇ ਉਹਦੇ ਵਾਸਤੇ 1.5 ਸਿਰ ਦੁੱਧ ਲਾਇਆ ਹੋਇਆ ਜੋ ਪੀਣ ਆਉਂਦਾ। ਬੰਤਾ ਸਿੰਘ ਨੇ ਪ੍ਰਿੰਸੀਪਲ ਨੂੰ ਸਾਰੀ ਗੱਲ ਦੱਸੀ ਤਾਂ ਜਰਨੈਲ ਸਿੰਘ ਨੂੰ ਸੱਦਿਆ ਗਿਆ। ਜਰਨੈਲ ਸਿੰਘ ਨੇ ਵੀ ਇਹੋ ਗੱਲ ਦੱਸੀ। ਪ੍ਰਿੰਸੀਪਲ ਨੇ ਕਿਹਾ, 2 ਸਿਰ ਦੁੱਧ ਤੈਨੂੰ ਅਸੀਂ ਪਿਆਉਂਦੇ ਹਾਂ, ਤੇਰਾ ਸਰਦਾ ਨਹੀਂ। ਜਰਨੈਲ ਸਿੰਘ ਸੰਗ ਦਾ ਚੁੱਪ ਰਿਹਾ, ਉਹਨਾਂ ਨੂੰ ਕੀ ਪਤਾ ਸੀ ਕਿ ਉਹ ਤਾਂ ਦੁੱਧ ਦੀਆਂ ਬਾਲਟੀਆਂ ਬੰਨੇ ਲਾਉਂਦਾ ਆਇਆ।
ਪ੍ਰਿੰਸੀਪਲ ਸਾਹਿਬ ਨੇ ਮੁਸਕਰਾਉਂਦੇ ਹੋਏ ਦੁੱਧ ਦੀ ਡਾਈਟ 2 ਸਿਰ ਤੋਂ 3.5 ਸਿਰ ਕਰ ਦਿੱਤੀ। ਉਹ 4 ਸਾਲ ਮਾਹਿਲਪੁਰ ਕਾਲਜ ਦੀ ਟੀਮ ਵਿੱਚ ਖੇਡਿਆ ਅਤੇ 3 ਸਾਲ ਉਹਨਾਂ ਦੀ ਟੀਮ ਨੇ ਪੰਜਾਬ ਯੂਨੀਵਰਸਿਟੀ ਦੀ ਫੁੱਟਬਾਲ ਚੈਂਪੀਅਨਸ਼ਿਪ ਜਿੱਤੀ। ਉਦੋਂ ਪੰਜਾਬ ਯੂਨੀਵਰਸਿਟੀ ਦਾ ਦਾਇਰਾ ਜੋ ਕਿ ਪੰਜਾਬ, ਹਰਿਆਣਾ ਅਤੇ ਹਿਮਾਚਲ ਤੱਕ ਸੀ, 3 ਸਾਲ ਉਹ ਪੰਜਾਬ ਯੂਨੀਵਰਸਿਟੀ ਦੀ ਟੀਮ ਵੱਲੋਂ ਇੰਟਰਵਰਸਿਟੀ ਖੇਡਿਆ। ਇੱਕ ਵਾਰ ਬਨਾਰਸ ਵਿੱਚ ਇੰਟਰ ਯੂਨੀਵਰਸਿਟੀ ਮੈਚ ਖੇਡਿਆ ਜਾ ਰਿਹਾ ਸੀ, ਪੰਜਾਬ ਯੂਨੀਵਰਸਿਟੀ ਦੇ ਖਿਡਾਰੀ ਤੌਰੇ ਤੋਂ ਗੰਭੀਰ ਫਾਉਲ ਹੋ ਗਿਆ, ਜਿਸ ਕਰਕੇ ਰੈਫਰੀ ਨੇ ਉਸ ਨੂੰ ਮੈਦਾਨ ਤੋਂ ਬਾਹਰ ਜਾਣ ਲਈ ਕਾਰਡ ਵਿਖਾ ਦਿੱਤਾ, ਪਰ ਉਹ ਬਾਹਰ ਜਾਣ ਤੋਂ ਅੜ ਗਿਆ। ਸਾਰੇ ਖਿਡਾਰੀ ਇਕੱਠੇ ਹੋ ਗਏ। ਸਹਿਮਤੀ ਪਿੱਛੋਂ ਜਦੋਂ ਜਰਨੈਲ ਸਿੰਘ ਤੌਰੇ ਨੂੰ ਬਾਹਰ ਤੋਰਨ ਲੱਗਾ ਤਾਂ ਵਿਰੋਧੀ ਟੀਮ ਕਹੇ ਕਿ ਜਰਨੈਲ ਨੂੰ ਬਾਹਰ ਕੱਢੋ। ਜਰਨੈਲ ਸੀਗਾ ਹੀ ਸਭ ਤੋਂ ਤਕੜਾ, ਉਹ ਬਥੇਰਾ ਕਹੇ ਕਿ ਮੈਂ ਤਾਂ ਫਾਉਲ ਦੇ ਨੇੜੇ ਤੇੜੇ ਵੀ ਨਹੀਂ ਸੀ, ਪਰ ਵਿਰੋਧੀ ਕਹਿਣ ਤੁਸੀਂ ਜੂੜਿਆਂ ਵਾਲੇ ਸਾਰੇ ਇੱਕੋ ਜਿਹੇ ਹੀ ਦਿਸਦੇ ਹੋ, ਇਸ ਲਈ ਸਭ ਤੋਂ ਤਕੜੇ ਖਿਡਾਰੀ ਨੂੰ ਹੀ ਬਾਹਰ ਕੱਢੋ। ਜਰਨੈਲ ਸਿੰਘ ਫੁੱਟਬਾਲ ਦੇ ਨਾਲ ਕਬੱਡੀ ਦਾ ਵੀ ਤਕੜਾ ਖਿਡਾਰੀ ਸੀ। ਪਿੰਡਾਂ ਦੇ ਕਬੱਡੀ ਮੇਲਿਆਂ 'ਚ ਉਹਦੀਆਂ ਧੁੰਮਾਂ ਸਨ। ਹੁਸ਼ਿਆਰਪੁਰੀਏ ਵੈਸੇ ਵੀ ਕਬੱਡੀ ਦੀ ਅੰਤਰ ਜ਼ਿਲ੍ਹਾ ਪੰਜਾਬ ਚੈਂਪੀਅਨਸ਼ਿਪ ਜਿੱਤਦੇ ਆ ਰਹੇ ਸਨ। ਅੰਬਾਲਾ ਜੱਟਾਂ ਦਾ ਤੋਖੀ ਕਿਸੇ ਤੋਂ ਡੱਕਿਆ ਨਹੀਂ ਜਾਂਦਾ, ਲੋਕ ਉਹਨੂੰ ਐਟਮ ਬੰਬ ਕਹਿੰਦੇ ਸਨ। ਹੱਥ ਲਾਉਣ ਸਾਰ ਹਵਾ ਵਾਈ ਹੋ ਜਾਂਦਾ ਸੀ। ਸੀਗਾ ਮਸੀਂ 1.5 ਮਣ ਦਾ। ਪਾਕਿਸਤਾਨ ਦੀ ਟੀਮ ਇੰਡੀਆ ਖੇਡਣ ਆਈ ਤਾਂ ਉਹਨਾਂ ਦਾ ਕੋਈ ਜਾਫੀ ਵੀ ਉਹਨੂੰ ਡੱਕ ਨਹੀਂ ਸਕਿਆ। ਪਰ ਸੰਤੋਖ ਸਿੰਘ ਤੋਖੀ ਅਖੀਰ ਉਮਰੇ ਵੀ ਇਕਬਾਲ ਕਰਦਾ ਰਿਹਾ ਕਿ ਇਕੱਲਾ ਜੈਲਾ ਹੀ ਸੀ ਜਿਹੜਾ ਉਹਨੂੰ ਡੱਕ ਲੈਂਦਾ ਸੀ। ਜਰਨੈਲ ਜਦੋਂ ਕਬੱਡੀ ਖੇਡਦਾ ਸੀ ਤਾਂ ਦਰਸ਼ਕ ਉਹਨੂੰ ਜੈਲਾ ਪਨਾਮੀਆਂ ਜਾਂ ਜੈਲਾ ਜਾਫੀ ਕਹਿੰਦੇ ਸਨ। ਕਬੱਡੀ ਵਿੱਚ ਵੀ ਉਹ ਫੁੱਟਬਾਲ ਵਾਂਗ ਜ਼ੋਰ ਨਾਲੋਂ ਜੁਗਤ ਵੱਧ ਵਰਤਦਾ ਸੀ। ਤੋਖੀ ਕਿਸੇ ਜਾਫੀ ਨੂੰ ਹੱਥ ਪਾਉਣ ਪਿੱਛੋਂ ਡਾਈ ਨਹੀਂ ਸੀ ਦਿੰਦਾ। ਜੈਲੇ ਨੇ ਜੁਗਤ ਲਾਈ ਕਿ ਤੋਖੀ ਨੂੰ ਪਹਿਲਾਂ ਹੀ ਹਮਲਾ ਕਰਕੇ ਨੱਪ ਲਿਆ ਜਾਵੇ, ਨਹੀਂ ਉਹ ਕਿਸੇ ਦੇ ਹੱਥ ਨਹੀਂ ਆਏਗਾ। ਜਰਨੈਲ ਸਿੰਘ ਬਾਅਦ 'ਚ ਦੱਸਦਾ ਹੁੰਦਾ ਸੀ ਕਿ ਮੈਂ ਤੋਖੀ ਨੂੰ ਦੌੜ ਕੇ ਜਾਂ ਤਾਕਤ ਨਾਲ ਨਹੀਂ ਸੀ ਫੜਦਾ, ਦਿਮਾਗ ਨਾਲ ਫੜਦਾ ਸੀ। ਉਹ ਡਾਈ ਮਾਰ ਕੇ ਧਾਵੀ ਤੱਕ ਪਹੁੰਚ ਕਰਦਾ ਅਤੇ ਲੰਮੀਆਂ ਲੱਤਾਂ ਬਾਹਾਂ ਦਾ ਜਕੜਬੰਦ ਪਾ ਲੈਂਦਾ। ਜਦੋਂ BA ਦੇ ਫਾਈਨਲ 'ਚ ਸੀ ਤਾਂ ਪ੍ਰਿੰਸੀਪਲ ਹਰਭਜਨ ਸਿੰਘ ਨੇ ਜਰਨੈਲ ਸਿੰਘ ਨੂੰ ਸਲਾਹ ਦਿੱਤੀ ਕਿ ਉਹ ਇਸ ਸਾਲ ਯੂਨੀਵਰਸਿਟੀ ਦਾ ਇਮਤਿਹਾਨ ਨਾ ਦੇਵੇ, 1 ਸਾਲ ਹੋਰ ਕਾਲਜ ਵੱਲੋਂ ਖੇਡ ਲਵੇ, ਜਿਸ ਨਾਲ ਉਹਦੀ ਖੇਡ ਵਿੱਚ ਹੋਰ ਪਰਪੱਕਤਾ ਆਏਗੀ ਅਤੇ ਕਿਸੇ ਕਲੱਬ ਲਈ ਚੁਣਿਆ ਜਾਏਗਾ। ਇਮਤਿਹਾਨ ਵੀ ਉਹ ਪੂਰੀ ਤਿਆਰੀ ਕਰਕੇ ਦੇਵੇ ਤਾਂ ਜੋ ਚੰਗੇ ਨੰਬਰਾਂ ਨਾਲ ਗ੍ਰੈਜੂਏਟ ਹੋ ਸਕੇ। BA ਦੀ ਡਿਗਰੀ ਉਹਦੇ ਕੈਰੀਅਰ 'ਚ ਥਾਂ ਥਾਂ ਕੰਮ ਆਏਗੀ। ਜਰਨੈਲ ਸਿੰਘ ਨੇ ਪ੍ਰਿੰਸੀਪਲ ਸਾਹਿਬ ਦੀ ਸਲਾਹ ਮੰਨ ਕੇ ਕਾਲਜ ਵਿੱਚ 1 ਸਾਲ ਹੋਰ ਲਾ ਲਿਆ, ਜੋ ਸੱਚਮੁੱਚ ਹੀ ਉਹਦੇ ਲਈ ਭਾਗਸ਼ਾਲੀ ਰਿਹਾ। BA ਉਹਨੇ ਚੰਗੇ ਨੰਬਰਾਂ ਨਾਲ ਪਾਸ ਕਰ ਲਈ। ਪ੍ਰਿੰਸੀਪਲ ਹਰਭਜਨ ਸਿੰਘ ਨੇ ਗਦਗਦ ਹੁੰਦਿਆਂ ਜਰਨੈਲ ਸਿੰਘ ਨੂੰ ਇਸ ਗੱਲ ਦੀ ਵੀ ਵਧਾਈ ਦਿੱਤੀ ਕਿ 4 ਸਾਲਾਂ 'ਚ ਉਹਦੀ ਕੋਈ ਸ਼ਿਕਾਇਤ ਨਹੀਂ ਸੀ ਆਈ, ਜਦਕਿ ਖਿਡਾਰੀ ਵਿਦਿਆਰਥੀਆਂ ਦੀਆਂ ਸ਼ਿਕਾਇਤਾਂ ਅਕਸਰ ਆਉਂਦੀਆਂ ਸਨ। ਉਹਨੇ ਭਲੇ ਮਾਨਸੀ ਦੇ ਵੀ ਪੂਰੇ ਨੰਬਰ ਲਏ। ਕਾਲਜ ਵਿੱਚ ਪੜ੍ਹਦਿਆਂ 1958 ਦੇ ਆਰੰਭ ਵਿੱਚ ਉਹ ਪੰਜਾਬ ਰਾਜ ਦੀ ਟੀਮ 'ਚ ਚੁਣਿਆ ਗਿਆ। ਨੈਸ਼ਨਲ ਚੈਂਪੀਅਨਸ਼ਿਪ ਤ੍ਰਿਵੇਂਦਰਮ 'ਚ ਹੋਈ, ਜਿੱਥੇ ਪੰਜਾਬ ਦੀ ਟੀਮ ਨੇ ਪਹਿਲਾ ਮੈਚ ਜਿੱਤਿਆ ਤਾਂ ਕਾਫੀ ਖੁਸ਼ੀਆਂ ਮਨਾਈਆਂ ਗਈਆਂ। ਉਸ ਤੋਂ ਪਹਿਲਾਂ ਪੰਜਾਬ ਦੀ ਟੀਮ ਪਹਿਲੇ ਮੈਚ ਵਿੱਚ ਹੀ ਹਾਰ ਜਾਂਦੀ ਸੀ। ਉਸੇ ਸਾਲ ਉਹ ਖਾਲਸਾ ਸਪੋਰਟਿੰਗ ਕਲੱਬ ਦਾ ਮੈਂਬਰ ਬਣ ਕੇ ਪਾਕਿਸਤਾਨ ਖੇਡਣ ਗਿਆ। ਉਹ ਲਾਹੌਰ, ਮੈਂਟਗਮਰੀ ਅਤੇ ਲਾਇਲਪੁਰ ਖੇਡਿਆ, ਜੋ ਉਹਦੀ ਜਨਮ ਭੂਮੀ ਸੀ। ਉਹਦੀ ਖੇਡ ਨੂੰ ਪਾਕਿਸਤਾਨੀਆਂ ਨੇ ਸਲਾਹਿਆ ਅਤੇ ਉਹਦਾ ਹੌਸਲਾ ਵਧਾਇਆ। ਫਿਰ ਉਹ ਦਿੱਲੀ ਦਾ DCM ਫੁੱਟਬਾਲ ਟੂਰਨਾਮੈਂਟ ਖੇਡਿਆ, ਜਿਸ ਨਾਲ ਉਹਦੀ ਖੇਡ ਨੈਸ਼ਨਲ ਪੱਧਰ 'ਤੇ ਦਿਸਣ ਲੱਗੀ। DCM ਟੂਰਨਾਮੈਂਟ ਖੇਡਦਿਆਂ ਉਹ ਰਾਜਸਥਾਨ ਕਲੱਬ ਦੇ ਮਾਰਵਾੜੀਆਂ ਨੂੰ ਜੱਚ ਗਿਆ, ਜਿਨ੍ਹਾਂ ਨੇ ਉਹਨੂੰ ਪੰਜਾਬ ਸਪੋਰਟਿੰਗ ਕਲੱਬ ਤੋਂ ਪੁੱਟ ਲਿਆ। ਦਿੱਲੀ ਤੋਂ ਮੁੜ ਕੇ ਉਹ ਮਾਹਲਪੁਰ BA ਦਾ ਇਮਤਿਹਾਨ ਦੇਣ ਆਇਆ। ਜਿੱਦਣ ਉਹਦਾ ਆਖਰੀ ਪਰਚਾ ਸੀ, ਉਹਨੂੰ ਰਾਜਸਥਾਨ ਕਲੱਬ ਵੱਲੋਂ 500 ਰੁਪਏ ਦਾ ਮਨੀ ਆਰਡਰ ਮਿਲਿਆ। ਉਹਨਾਂ ਦਿਨਾਂ 'ਚ ਜਰਨੈਲ ਸਿੰਘ ਦੇ ਘਰਦਿਆਂ ਨੂੰ ਇਹ ਰਕਮ ਬਹੁਤ ਵੱਡੀ ਲੱਗੀ। ਉਹ ਹੈਰਾਨ ਸਨ ਕਿ ਖੇਡਣ ਦੇ 500, ਵਿਆਹ ਸ਼ਾਦੀਆਂ 'ਚ 1 ਰੁਪਏ ਦਾ ਸ਼ਗਨ ਚੱਲਦਾ ਸੀ। ਢਾਡੀਆਂ ਕਮਿਸ਼ਨਰਾਂ ਨੂੰ ਲੋਕ 1-1 ਰੁਪਏ ਹੀ ਦਿੰਦੇ ਸਨ। ਉਦੋਂ 500 'ਚ ਬਲਦਾਂ ਦੀ ਵਧੀਆ ਜੋਗ ਆ ਜਾਂਦੀ ਸੀ। ਸਾਰਾ ਸਾਲ ਖੇਡਣ ਲਈ ਉਹਨੂੰ 2500 ਰੁਪਏ ਮਿਲਣੇ ਸਨ। ਇੰਜ ਕਾਲਜ ਪੜ੍ਹਦੇ ਹੀ ਉਹ ਪੇਸ਼ਾਵਰ ਖਿਡਾਰੀ ਬਣ ਗਿਆ। 1958 ਦਾ ਸਾਲ ਉਹ ਰਾਜਸਥਾਨ ਕਲੱਬ ਵੱਲੋਂ ਖੇਡਿਆ। ਉਦੋਂ ਕਲਕੱਤੇ ਦੇ ਮੋਹਨ ਬਾਗਾਨ, ਮੁਹੰਮਦਨ ਸਪੋਰਟਿੰਗ ਅਤੇ ਈਸਟ ਬੰਗਾਲ ਕਲੱਬਾਂ ਦਾ ਵਧੇਰੇ ਨਾਮ ਸੀ। ਜਿਵੇਂ ਜਿਵੇਂ ਜਰਨੈਲ ਸਿੰਘ ਨੂੰ ਫੁੱਟਬਾਲ ਦੀ ਦੁਨੀਆ ਅਤੇ ਕਲੱਬਾਂ ਬਾਰੇ ਹੋਰ ਪਤਾ ਲੱਗਦਾ ਗਿਆ, ਉਹ ਹੋਰ ਹੁਸ਼ਿਆਰ ਹੁੰਦਾ ਗਿਆ। ਉਹਦੇ ਮਨ 'ਚ ਰੀਝ ਪੜਨ ਲੱਗੀ ਕਿ ਮੋਹਨ ਬਾਗਾਨ ਵੱਲੋਂ ਖੇਡੇ। ਪੰਜਾਬ ਉਹਨੇ ਇਸ ਲਈ ਛੱਡਿਆ ਸੀ ਕਿ ਕਲਕੱਤੇ ਫੁੱਟਬਾਲ ਦਾ ਬਿਹਤਰ ਮਿਆਰ ਸੀ। ਪੰਜਾਬ ਵਿੱਚ ਫੁੱਟਬਾਲ ਦੀ ਕਲੱਬ ਕਲਚਰ ਅਜੇ ਸ਼ੁਰੂ ਨਹੀਂ ਸੀ ਹੋਈ। ਉਹਨੂੰ ਪੰਜਾਬ ਤੋਂ ਕਲਕੱਤੇ ਲਿਜਾਣ ਵਾਲਾ ਇੱਕ ਅੰਮ੍ਰਿਤਸਰੀਆ ਭਾਊ ਪ੍ਰਕਾਸ਼ ਸਿੰਘ ਸੀ, ਜੋ ਏਅਰਫੋਰਸ ਵਿੱਚ ਨੌਕਰੀ ਕਰਦਾ ਸੀ। ਉਹ ਖੁਦ ਫੁੱਟਬਾਲ ਦਾ ਤਕੜਾ ਖਿਡਾਰੀ ਸੀ। ਉਹਨੇ ਜਰਨੈਲ ਸਿੰਘ ਨੂੰ ਰਾਜਸਥਾਨ ਕਲੱਬ ਵਿੱਚ ਆਪਣੀ ਥਾਂ ਪਵਾਇਆ ਸੀ।
ਰਾਜਸਥਾਨ ਕਲੱਬ ਨਾਲ ਉਹਦਾ 2500 ਰੁਪਏ ਦਾ ਠੇਕਾ ਸੀ। ਕਲਕੱਤੇ ਤੋਂ ਆਉਣ ਜਾਣ ਦਾ ਕਿਰਾਇਆ ਤੇ ਕੁਝ ਜੇਬ ਖਰਚ ਸੀ। ਉਸ ਕਲੱਬ ਵਿੱਚ ਕੁਝ ਬੰਗਾਲੀ ਖਿਡਾਰੀ ਵੀ ਖੇਡਦੇ ਸਨ। ਮੋਹਨ ਬਗਾਨ ਨੇ ਬੰਗਾਲੀ ਖਿਡਾਰੀਆਂ ਰਾਹੀਂ ਜਰਨੈਲ ਸਿੰਘ ਨਾਲ ਗੱਲ ਚਲਾਈ। ਜਰਨੈਲ ਸਿੰਘ ਚਾਹੁੰਦਾ ਹੀ ਸੀ ਕਿ ਮੋਹਨ ਬਗਾਨ ਸੱਦੇ। ਬੰਗਾਲੀ ਖਿਡਾਰੀਆਂ ਨੇ ਉਹਦਾ ਮੋਹਨ ਬਗਾਨ ਨਾਲ 3500 ਰੁਪਏ 'ਚ ਸਲਾਨਾ ਕੰਟਰੈਕਟ ਕਰਵਾ ਦਿੱਤਾ। 1959 ਵਿੱਚ ਉਹਨੇ ਕਲਕੱਤੇ ਦੇ ਨਾਮੀ ਕਲੱਬ ਮੋਹਨ ਬਗਾਨ ਵਿੱਚ ਬਦਲੀ ਕਰਵਾ ਲਈ। ਕਲਕੱਤੇ ਦੇ ਦਰਸ਼ਕਾਂ ਲਈ ਇਹ ਪਹਿਲਾ ਮੌਕਾ ਸੀ ਕਿ ਕੋਈ ਪੰਜਾਬੀ ਖਿਡਾਰੀ ਮੋਹਨ ਬਗਾਨ ਕਲੱਬ ਦਾ ਖਿਡਾਰੀ ਬਣਿਆ ਸੀ। ਪੰਜਾਬੀ ਭਰਾ ਦੀ ਖੇਡ ਵੇਖਣ ਲਈ ਪੰਜਾਬ ਦੇ ਟੈਕਸੀ ਡਰਾਈਵਰ ਵੀ ਟੈਕਸੀਆਂ ਖੁੱਡੇ ਲਾਈਨ ਲਾ ਦਿੰਦੇ। ਜਰਨੈਲ ਸਿੰਘ ਨੇ ਜਾਂਦਿਆਂ ਹੀ ਮੋਹਨ ਬਗਾਨ ਲਈ ਜਿੱਤਾਂ ਦੇ ਦਰ ਖੋਲ੍ਹ ਦਿੱਤੇ। ਮੋਹਨ ਬਗਾਨ ਨੇ ਕਲਕੱਤਾ ਲੀਗ ਵੀ ਜਿੱਤ ਲਈ ਅਤੇ IIF ਸ਼ੀਲਡ ਵੀ। ਡੂਰੈਂਡ ਕੱਪ ਜਿਹੜਾ ਮੋਹਨ ਬਗਾਨ ਕਦੇ ਨਹੀਂ ਸੀ ਜਿੱਤ ਸਕਿਆ ਉਹ ਵੀ ਜਿੱਤ ਲਿਆ। ਜਰਨੈਲ ਸਿੰਘ ਦਾ ਕੰਟਰੈਕਟ ਆਪਣੇ ਆਪ ਮੋਹਨ ਬਗਾਨ ਨੇ 5000 ਰੁਪਏ ਕਰ ਦਿੱਤਾ। ਇੱਕ ਸਾਲ ਵਿੱਚ ਹੀ ਜਰਨੈਲ ਸਿੰਘ ਦੀ ਗੁੱਡੀ ਇੰਨੀ ਚੜ੍ਹ ਗਈ ਕਿ ਉਹਦੇ ਆਟੋਗ੍ਰਾਫ ਲੈਣ ਵਾਲਿਆਂ ਦਾ ਧੱਕਾ ਪੈਣ ਲੱਗਾ। ਬੰਗਾਲੀਆਂ ਨੇ ਉਹਦਾ ਨਾਂ ਜਰਨੈਲ ਸਿੰਘ ਤੋਂ ਜਰਨਲ ਸਿੰਘ ਪਕਾ ਲਿਆ। ਜੋਸ਼ ਵਿੱਚ ਉਹ ਜਰਨਲ ਸਿੰਘ ਜ਼ਿੰਦਾਬਾਦ ਬੁਲਾਉਂਦੇ ਨਾ ਥੱਕਦੇ। ਉਸ ਨਾਲ ਹੱਥ ਮਿਲਾ ਕੇ ਜਾਂ ਪਿੰਡੇ ਨੂੰ ਛੁਆ ਕੇ ਹੱਥ ਨਾ ਧੋਂਦੇ ਅਤੇ ਦੱਸਦੇ ਫਿਰਦੇ ਕਿ ਅਸੀਂ ਜਰਨਲ ਸਿੰਘ ਨੂੰ ਮਿਲੇ ਹਾਂ। ਇੱਕ ਵਾਰ ਇੱਕ ਰਈਸ ਦੀ ਲੜਕੀ ਉਹਦੇ 'ਤੇ ਫਿਦਾ ਹੋ ਗਈ। ਉਹ ਮੀਰਜ਼ਾਦੀ ਮੋਹਨ ਬਗਾਨ ਦੀ ਮੈਂਬਰ ਸੀ। ਉਹ ਮਹਿੰਗੀ ਕਾਰ ਉੱਤੇ ਉਹਨੂੰ ਹੋਟਲ 'ਚ ਮਿਲਣ ਗਈ, ਪਰ ਜਰਨੈਲ ਸਿੰਘ ਆਪਣੀ ਪਤਨੀ ਦੇ ਸਿਦਕ ਦਾ ਪੱਕਾ ਨਿਕਲਿਆ। ਉਹਦਾ ਜਵਾਬ ਸੀ ਕਿ ਮੈਂ ਕਲਕੱਤੇ ਫੁੱਟਬਾਲ ਖੇਡਣ ਆਇਆ, ਨਾ ਕਿ ਕੁੜੀਆਂ ਪੱਟਣ। ਉਹ ਅਮੀਰ ਪਿਤਾ ਦੀ ਇਕਲੌਤੀ ਲੜਕੀ ਸੀ ਅਤੇ ਆਪਣੇ ਮਹਿਬੂਬ ਖਿਡਾਰੀ ਨੂੰ ਹੁਸਨ ਅਤੇ ਦੌਲਤ ਨਾਲ ਮਾਲਾਮਾਲ ਕਰਨ ਨਾਲ ਲੋਚਦੀ ਸੀ। ਪਰ ਜਰਨੈਲ ਸਿੰਘ ਪੇਂਡੂ ਸੱਭਿਆਚਾਰ ਦੇ ਇਖਲਾਕੀ ਮਿਆਰ 'ਤੇ ਵਿਚਰ ਰਿਹਾ ਸੀ, ਜਿਹਨੂੰ ਮਾਪਿਆਂ ਅਤੇ ਪ੍ਰਿੰਸੀਪਲ ਹਰਭਜਨ ਸਿੰਘ ਹੋਰਾਂ ਨੇ ਉੱਚੇ ਆਚਰਣ ਵਿੱਚ ਵਿਚਰਨ ਦੀ ਸਿੱਖਿਆ ਦਿੱਤੀ ਹੋਈ ਸੀ। ਜਰਨੈਲ ਸਿੰਘ ਨੂੰ ਵਰਗਲਾਉਣ ਦੇ ਹੋਰ ਹਾਦਸੇ ਵੀ ਹੋਏ, ਪਰ ਉਹ ਆਪਣੇ ਖੇਡ ਮਾਰਗ ਤੋਂ ਨਾ ਡੋਲਿਆ। ਕਲਕੱਤੇ ਖੇਡਦਿਆਂ ਉਹਨੂੰ ਮਹਿਸੂਸ ਹੋਇਆ ਕਿ ਉਹ ਹੈਡ ਨਾਲ ਉਨਾ ਵਧੀਆ ਨਹੀਂ ਖੇਡ ਰਿਹਾ ਜਿੰਨਾ ਹੋਰ ਖਿਡਾਰੀ ਖੇਡਦੇ ਹਨ। ਉਹਨੇ ਫੁੱਟਬਾਲ ਕੋਚਿੰਗ ਦੀ ਕਿਤਾਬ ਖਰੀਦੀ ਅਤੇ ਹੈਡ ਨਾਲ ਖੇਡਣ ਦਾ ਚੈਪਟਰ ਚੰਗੀ ਤਰ੍ਹਾਂ ਪੜ੍ਹਿਆ। ਜਿਮ ਵਿੱਚ ਉਹ ਪੈਂਡੂਲਮ ਵਾਂਗ ਲਮਕਦੀ ਬਾਲ ਨਾਲ ਹੈਡ ਮਾਰਨ ਦੀ ਪ੍ਰੈਕਟਿਸ ਕਰਨ ਲੱਗਾ। ਛੁੱਟੀਆਂ ਵਿੱਚ ਜਦੋਂ ਪਿੰਡ ਆਇਆ ਤਾਂ ਉੱਥੇ ਪੈਂਡੂਲਮ ਨਹੀਂ ਸੀ, ਉਹ ਖੇਤ ਗਿਆ। ਟਾਹਲੀ ਦੇ ਟਾਹਣ ਉੱਤੇ ਰੱਸੀ ਬੰਨ ਕੇ ਉਹਦੇ ਨਾਲ ਫੁੱਟਬਾਲ ਦੀ ਟੂਟੀ ਬੰਨ ਲਈ। ਲਟਕਦੀ ਬਾਲ ਨਾਲ ਉਹ ਬਾਰ ਬਾਰ ਵਿੰਗਾ ਸਿੱਧਾ ਸਿਰ ਮਾਰਦਾ, ਇਉਂ ਉਹਦੇ 1000-1500 ਜੰਪ ਲੱਗ ਜਾਂਦੇ। ਜਦੋਂ ਵਾਪਸ ਕਲਕੱਤੇ ਜਾ ਕੇ ਕਲੱਬ ਵਿੱਚ ਖੇਡਣ ਲੱਗਾ ਤਾਂ ਸਾਥੀ ਖਿਡਾਰੀ ਹੈਰਾਨ ਸਨ ਕਿ ਉਹਨੇ ਸਿਰ ਨਾਲ ਖੇਡਣ ਦੀ ਇੰਨੀ ਪਰਪੱਕਤਾ ਕਿਵੇਂ ਹਾਸਲ ਕਰ ਲਈ। ਜਦੋਂ ਕਲਕੱਤੇ ਖੇਡਣ ਗਿਆ ਉਦੋਂ ਉਹ 3 ਧੀਆਂ ਦਾ ਬਾਪ ਬਣ ਚੁੱਕਾ ਸੀ, ਪਰ ਉਹਨੇ ਇਹ ਗੱਲ ਕਲੱਬ ਵਾਲਿਆਂ ਨੂੰ ਨਹੀਂ ਸੀ ਦੱਸੀ। ਉਹਨੂੰ ਖਦਸ਼ਾ ਸੀ ਕਿ ਕਲੱਬ ਵਾਲੇ ਉਹਨੂੰ ਕਬੀਲਦਾਰ ਸਮਝ ਕੇ ਜਵਾਬ ਨਾ ਦੇ ਦੇਣ, ਪਰ ਮੋਹਨ ਬਗਾਨ ਦਾ ਉਹ ਮਹਿਬੂਬ ਖਿਡਾਰੀ ਸੀ ਅਤੇ ਕਲੱਬ ਵਾਲੇ ਉਹਨੂੰ ਹੱਥੀਂ ਛਾਵਾਂ ਕਰਦੇ ਸਨ। ਜਿਨ੍ਹਾਂ ਦਿਨਾਂ 'ਚ ਜ਼ਮੀਨ ਦਾ ਭਾਅ 1.5-2 ਹਜ਼ਾਰ ਰੁਪਏ ਏਕੜ ਹੁੰਦਾ ਸੀ, ਮੋਹਨ ਬਗਾਨ ਵਾਲੇ ਜਰਨੈਲ ਸਿੰਘ ਨੂੰ 10,000 ਰੁਪਏ ਸਲਾਨਾ ਦੇਣ ਲੱਗ ਪਏ ਸਨ, ਅਤੇ ਉਹ ਵੀ ਕੰਟਰੈਕਟ ਕਰਨ ਸਾਰ। ਫੁੱਟਬਾਲ ਦੀ ਕਮਾਈ ਨਾਲ ਜਰਨੈਲ ਸਿੰਘ ਨੇ ਕੁਝ ਖੇਤ ਹੋਰ ਖਰੀਦੇ, ਜਿਨ੍ਹਾਂ 'ਚ ਉਹਨੇ ਖੁਦ ਖੇਤੀ ਕੀਤੀ। ਜਦੋਂ ਤੱਕ ਖੁਦ ਖੇਤੀ ਕਰਦਾ ਰਿਹਾ, ਉਹ ਆਮ ਕਿਸਾਨਾਂ ਤੋਂ ਵੱਧ ਝਾੜ ਲੈਂਦਾ ਰਿਹਾ। ਲੋਕ ਉਹਨੂੰ ਅਗਾਂਹ ਵਧੂ ਕਿਸਾਨ ਕਹਿਣ ਲੱਗ ਪਏ ਸਨ। ਉਸ ਤੋਂ ਫਸਲਾਂ ਦੇ ਨਵੇਂ ਬੀਜਾਂ ਅਤੇ ਖਾਦ ਸਪਰੇ ਬਾਰੇ ਵੀ ਸਲਾਹ ਲੈਂਦੇ। ਜਰਨੈਲ ਸਿੰਘ ਦੱਸਦਾ ਹੁੰਦਾ ਸੀ ਕਿ ਬੰਗਾਲੀ ਫੁੱਟਬਾਲ ਦੇ ਦੀਵਾਨੇ ਸਨ, ਉਹ ਫੁੱਟਬਾਲ ਦੇ ਖਿਡਾਰੀਆਂ ਦੀ ਬਹੁਤ ਕਦਰ ਕਰਦੇ ਸਨ। ਜਰਨੈਲ ਸਿੰਘ ਬੇਸ਼ੱਕ ਆਪਣੇ ਜੂੜੇ ਕਰਕੇ ਕਲਕੱਤੇ ਦੇ ਮੈਦਾਨਾਂ 'ਚ ਵੱਖਰਾ ਅਤੇ ਉੱਪਰਾ ਹੋਣ ਦਾ ਪ੍ਰਭਾਵ ਦਿੰਦਾ ਸੀ, ਪਰ ਉਹ ਹਮੇਸ਼ਾ ਬੰਗਾਲੀਆਂ ਦਾ ਹੀਰੋ ਬਣਿਆ ਰਿਹਾ। ਜਿੰਨਾ ਮਾਣ ਸਤਿਕਾਰ ਉਹਨੂੰ ਬੰਗਾਲੀਆਂ ਨੇ ਦਿੱਤਾ, ਸ਼ਾਇਦ ਹੀ ਕਿਸੇ ਹੋਰ ਨੇ ਦਿੱਤਾ ਹੋਵੇ। ਪੰਜਾਬ 'ਚ ਅਜੇ ਤੱਕ ਵੀ ਬੰਗਾਲੀਆਂ ਵਰਗਾ ਫੁੱਟਬਾਲ ਦਾ ਪ੍ਰੇਮ ਨਹੀਂ ਜਾਗਿਆ। ਇੱਕ ਵਾਰ ਉਸ ਤੋਂ ਸਵੈ ਘਾਤੀ ਗੋਲ ਹੋ ਗਿਆ। ਸਿਰ ਨਾਲ ਬਾਲ ਰੋਕਦਿਆਂ ਬਾਲ ਆਪਣੇ ਹੀ ਗੋਲ 'ਚ ਚਲਾ ਗਿਆ। ਕਿਸੇ ਨੇ ਕਿਹਾ ਤਾਂ ਕਿ ਇਸ ਵਿੱਚ ਉਹਦੇ ਜੂੜੇ ਦਾ ਕਸੂਰ ਸੀ। ਜਰਨੈਲ ਸਿੰਘ ਪਰੇਸ਼ਾਨ ਹੋ ਗਿਆ ਅਤੇ ਸਾਰੀ ਰਾਤ ਸਮੁੰਦਰ ਦੇ ਕਿਨਾਰੇ ਬੈਠਾ ਅਫਸੋਸ ਕਰਦਾ ਰਿਹਾ। ਪੌ ਫੁਟਾਲੇ ਦੇ ਚਾਨਣ ਵਿੱਚ ਉਹਨੂੰ ਬੰਗਾਲੀ ਕੋਚ ਮਿਲਿਆ, ਜਿਹਨੇ ਉਹਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ। ਜਰਨੈਲ ਸਿੰਘ ਨੇ ਕਿਹਾ ਕਿ ਮੈਂ ਮਹਿਸੂਸ ਕਰਦਾ ਕਿ ਮੇਰਾ ਜੂੜਾ ਮੇਰੇ ਹੈੱਡ ਨਾਲ ਖੇਡਣ 'ਚ ਅੜਿੱਕਾ ਬਣ ਰਿਹਾ, ਮੈਥੋਂ ਮੇਰੀ ਟੀਮ ਸਿਰ ਸ਼ਾਇਦ ਗੋਲ ਵੀ ਇਸੇ ਕਰਕੇ ਹੋ ਗਿਆ। ਸਾਰੀ ਰਾਤ ਮੈਂ ਸੌਂ ਨਹੀਂ ਸਕਿਆ ਅਤੇ ਸੋਚਦਾ ਰਿਹਾ ਕੇਸ ਕਟਾਵਾਂ ਜਾਂ ਨਾ ਕਟਾਵਾਂ। ਅੱਗੋਂ ਬੰਗਾਲੀ ਕੋਚ ਦਾ ਸਵਾਲ ਸੀ, ਅਗਰ ਜੂੜਾ ਨਾ ਹੋਤਾ ਔਰ ਗੋਲ ਮੋਨੇ ਸਿਰ ਸੇ ਹੋ ਜਾਤਾ ਤੋ ਕਿਆ ਆਪ ਸਿਰ ਕਟਵਾ ਦੇਤੇ। ਇਸ ਸਵਾਲ ਨੇ ਉਹਨੂੰ ਦੁਚਿੱਤੀ 'ਚੋਂ ਕੱਟ ਲਿਆ ਅਤੇ ਜਰਨੈਲ ਸਿੰਘ ਜੂੜੇ ਨਾਲ ਖੇਡਦਾ ਰਹਿ ਗਿਆ ਸੀ।
1960 ਵਿੱਚ ਭਾਰਤ ਦੀ ਫੁੱਟਬਾਲ ਟੀਮ 올림픽 ਖੇਡਣ ਲਈ ਕੁਆਲੀਫਾਈ ਕਰ ਗਈ। ਜਰਨੈਲ ਸਿੰਘ ਉਸ ਵੇਲੇ ਪੂਰੀ ਫਾਰਮ 'ਚ ਸੀ। ਉਹਦਾ ਕੱਦ 6 ਫੁੱਟ ਦੇ ਨੇੜ ਤੇ ਜੁੱਸਾ ਪੂਰਾ ਭਰਿਆ ਹੋਇਆ ਸੀ। ਦਾੜ੍ਹੀ ਸਿਰਫ ਠੋਡੀ 'ਤੇ ਹੀ ਸੀ। ਮੁੱਛਾਂ ਛੋਟੀਆਂ ਸਨ ਜਿਨ੍ਹਾਂ ਨੂੰ ਹੋਰ ਵੀ ਛਾਂ ਕੇ ਰੱਖਦਾ। ਅੱਖਾਂ ਮੁਤਾਬੀ ਵਾਂਗ ਜਗਦੀਆਂ ਰਹਿੰਦੀਆਂ। ਜੂੜੇ 'ਤੇ ਰਿੰਗ ਜਾਂ ਰੁਮਾਲ ਬੱਧੀ ਉਹ ਗਰਾਊਂਡ 'ਚ ਖੜ੍ਹਾ ਲੋਹੜੇ ਦਾ ਸਜਦਾ ਸੀ। ਲੱਤਾਂ ਲੰਮੀਆਂ ਸਨ ਅਤੇ ਸੀਨਾ ਚੌੜਾ। ਟੀਮ ਚੁਣਨ ਲਈ ਟ੍ਰਾਇਲ ਹੋਏ ਤਾਂ ਭਾਰਤੀ ਟੀਮ ਦਾ ਫੁੱਲ ਬੈਕ ਚੁਣ ਲਿਆ ਗਿਆ। ਰੋਮ ਦੀਆਂ 올림픽 ਖੇਡਾਂ ਜਿੱਥੇ ਮਿਲਖਾ ਸਿੰਘ ਲਈ ਯਾਦਗਾਰੀ ਰਹੀਆਂ, ਉੱਥੇ ਜਰਨੈਲ ਸਿੰਘ ਲਈ ਵੀ ਭੁੱਲ ਬਣ ਗਈਆਂ। ਉੱਥੇ ਹਾਕੀ, ਐਥਲੈਟਿਕ ਅਤੇ ਕੁਸ਼ਤੀ 'ਚ ਦਰਜਨ ਦੇ ਕਰੀਬ ਜੂੜਿਆਂ ਵਾਲੇ ਖਿਡਾਰੀ ਸਨ। ਵੱਖਰੀ ਦਿੱਖ ਕਾਰਨ ਵੀ ਸਿੱਖ ਖਿਡਾਰੀ ਦਰਸ਼ਕਾਂ ਦਾ ਉਚੇਚਾ ਧਿਆਨ ਖਿੱਚਦੇ ਰਹੇ। ਉੱਥੇ ਭਾਰਤ ਦੀ ਫੁੱਟਬਾਲ ਟੀਮ ਬੇਸ਼ੱਕ ਪੂਲ ਮੈਚਾਂ ਵਿੱਚ ਹੀ ਹਾਰ ਗਈ, ਪਰ ਜਰਨੈਲ ਸਿੰਘ ਦੀ ਖੇਡ ਫੀਫਾ ਦੇ ਪਾਰਖੂਆਂ ਨੂੰ ਇੰਨੀ ਪਸੰਦ ਆਈ ਕਿ ਉਹਨਾਂ ਨੇ ਉਹਨੂੰ ਵਰਲਡ 11 ਦਾ ਸੈਂਟਰ ਫੁੱਲ ਬੈਕ ਚੁਣਿਆ। ਫੀਫਾ ਦੀ ਚਿੱਠੀ ਸਿੱਧੀ ਜਰਨੈਲ ਸਿੰਘ ਨੂੰ ਮਿਲਣ ਦੀ ਥਾਂ ਭਾਰਤ ਦੀ ਫੁੱਟਬਾਲ ਫੈਡਰੇਸ਼ਨ ਨੂੰ ਮਿਲੀ, ਜਿਸ ਨੇ ਜਰਨੈਲ ਸਿੰਘ ਨੂੰ ਨਾਂ ਦੱਸਿਆ। ਮੋਹਨ ਬਗਾਨ ਕਲੱਬ ਇਸ ਲਈ ਚੁੱਪ ਰਿਹਾ ਕਿਤੇ ਉਹਦਾ ਭਾਅ ਨਾ ਵਧਾਉਣਾ ਪੈ ਜਾਏ। ਕੁਝ ਦਿਨਾਂ ਬਾਅਦ ਜਰਨੈਲ ਸਿੰਘ ਨੂੰ ਅਫਰੀਕਾ ਖੇਡਣ ਜਾਣ 'ਤੇ ਪਤਾ ਲੱਗਾ ਕਿ ਉਹਨੂੰ ਵਰਲਡ 11 ਦਾ ਮੈਂਬਰ ਚੁਣਿਆ ਗਿਆ। ਉੱਥੋਂ ਦੇ ਅਖ਼ਬਾਰ ਉਹਦੀ ਉਸਤਤ ਨਾਲ ਭਰੇ ਪਏ ਸਨ। ਉਹਨੂੰ ਸਿੰਘਾ ਸ਼ੀਬਾ ਕਹਿ ਕੇ ਵਡਿਆ ਰਹੇ ਸਨ। ਉਦੋਂ 올림픽 ਖੇਡਾਂ ਤੋਂ ਬਾਅਦ ਵਰਲਡ 11 ਵਧੀਆ ਖਿਡਾਰੀਆਂ ਦੀ ਮਾਨਤਾ ਲਈ ਬਣਾਈ ਜਾਂਦੀ ਸੀ। ਹੁਣ ਜਦੋਂ ਕੋਈ ਮੈਚ ਨਹੀਂ ਸੀ ਹੁੰਦਾ। ਹੈਰਾਨੀ ਦੀ ਗੱਲ ਸੀ ਕਿ ਫੁੱਟਬਾਲ ਦੇ ਇਤਿਹਾਸ 'ਚ ਭਾਰਤ ਦਾ ਕੇਵਲ ਇੱਕੋ ਖਿਡਾਰੀ ਹੀ ਵਰਲਡ 11 'ਚ ਚੁਣਿਆ ਗਿਆ ਅਤੇ ਉਹ ਵੀ ਮਾਣ ਨਾਲ ਪ੍ਰਚਾਰਨ ਦੀ ਥਾਂ ਲੁਕੋ ਲਿਆ ਗਿਆ। ਰੋਮ ਵਿੱਚ ਭਾਰਤੀ ਟੀਮ ਨੇ 4 ਮੈਚ ਖੇਡੇ। ਹੰਗਰੀ ਤੋਂ ਉਹ 2-1 ਗੋਲਾਂ 'ਤੇ ਹਾਰਿਆ। ਫਰਾਂਸ ਨਾਲ 1-1 ਗੋਲ ਉੱਤੇ ਬਰਾਬਰ ਰਿਹਾ। ਪੇਰੂ ਤੋਂ 3-1 'ਤੇ ਹਾਰਿਆ ਅਤੇ ਫਰਾਂਸ ਦੇ ਖਤਰਨਾਕ ਹਮਲਿਆਂ ਨੂੰ ਵਧੇਰੇ ਠੱਲ ਜਰਨੈਲ ਸਿੰਘ ਨੇ ਹੀ ਪਾਈ ਸੀ। ਫਰਾਂਸ ਦੀ ਉਹੀ ਟੀਮ ਬਾਅਦ ਵਿੱਚ ਵਰਲਡ ਕੱਪ ਦੀ ਚੈਂਪੀਅਨ ਬਣੀ। 1956 ਵਿੱਚ ਮੈਲਬਰਨ ਦੀਆਂ 올림픽 ਖੇਡਾਂ ਸਮੇਂ ਭਾਰਤੀ ਟੀਮ 4th ਸਥਾਨ 'ਤੇ ਰਹੀ ਸੀ। 1951 ਦੀਆਂ ਪਹਿਲੀਆਂ ਏਸ਼ੀਆਈ ਖੇਡਾਂ ਵਿੱਚੋਂ ਭਾਰਤੀ ਫੁੱਟਬਾਲ ਟੀਮ ਨੇ ਗੋਲਡ ਮੈਡਲ ਜਿੱਤਿਆ ਸੀ। ਰੋਮ ਦੀਆਂ 올림픽 ਖੇਡਾਂ ਵਿੱਚ ਹੰਗਰੀ ਦੇ ਸਭ ਤੋਂ ਬਹੁਤੇ ਗੋਲ ਕਰਨ ਵਾਲੇ ਫਾਰਵਰਡ ਫਲੋਰੀਅਨ ਅਲਬਰਟ ਜਰਨੈਲ ਨੂੰ ਜਰਨੈਲ ਸਿੰਘ ਨੇ ਅੱਗੇ ਨਹੀਂ ਸੀ ਵਧਣ ਦਿੱਤਾ। ਉਹਨੂੰ ਰੋਕਣ ਲਈ ਉਹਦੀ ਡਿਫੈਂਸ ਕਮਾਲ ਦੀ ਸੀ। ਉਹ ਦਲੇਰੀ ਅਤੇ ਦ੍ਰਿੜਤਾ ਨਾਲ ਖੇਡਦਾ ਸੀ। ਇਹੋ ਕਾਰਨ ਸੀ ਕਿ ਉਹਨੂੰ ਵਰਲਡ 11 ਦਾ ਮੈਂਬਰ ਨਾਮਜ਼ਦ ਕੀਤਾ ਗਿਆ। 1962 ਦੀਆਂ ਏਸ਼ੀਆਈ ਖੇਡਾਂ ਜਕਾਰਤਾ 'ਚ ਹੋਈਆਂ। ਉਦੋਂ ਭਾਰਤੀ ਫੁੱਟਬਾਲ ਦਾ ਸੁਨਹਿਰੀ ਦੌਰ ਸੀ ਅਤੇ ਜਰਨੈਲ ਸਿੰਘ ਦੀ ਖੇਡ ਸਿਖਰ ਉੱਤੇ ਸੀ। ਭਾਰਤ ਦਾ ਮੈਚ ਥਾਈਲੈਂਡ ਵਿਰੁੱਧ ਸੀ, ਜਿਸ ਵਿੱਚ ਭਾਰਤੀ ਟੀਮ 4-0 ਗੋਲਾਂ ਨਾਲ ਅੱਗੇ ਸੀ। ਮੈਚ ਮੁੱਕਣ ਵਾਲਾ ਸੀ ਕਿ ਇੱਕ ਥਾਈ ਖਿਡਾਰੀ ਜਰਨੈਲ ਸਿੰਘ ਨਾਲ ਬੁਰੀ ਤਰ੍ਹਾਂ ਟਕਰਾ ਗਿਆ। ਜਰਨੈਲ ਸਿੰਘ ਦੇ ਸਿਰ 'ਚ ਸਖ਼ਤ ਸੱਟ ਲੱਗ ਗਈ, ਜਿਸ ਨਾਲ ਲਹੂ ਵਗਣ ਲੱਗਾ। ਉਹਨੂੰ ਖੇਡ ਮੈਦਾਨ ਤੋਂ ਬਾਹਰ ਲਿਜਾਇਆ ਗਿਆ। ਬਾਕੀ ਰਹਿੰਦੇ 2-3 ਮਿੰਟਾਂ 'ਚ ਥਾਈਲੈਂਡ ਨੇ ਇੱਕ ਗੋਲ ਲਾ ਲਿੱਤਾ। ਜਰਨੈਲ ਸਿੰਘ ਦੇ ਸਿਰ ਦਾ ਜ਼ਖਮ ਸਿਉਣ ਲਈ 7 ਤੋਪੇ ਲੱਗੇ। ਜਰਨੈਲ ਸਿੰਘ ਦੇ ਜ਼ਖਮੀ ਹੋਣ ਕਾਰਨ ਭਾਰਤੀ ਟੀਮ ਜਪਾਨ ਵਿਰੁੱਧ ਅਗਲਾ ਮੈਚ ਮਸੀ 1-0 ਨਾਲ ਜਿੱਤ ਸਕੀ। 4th ਦਿਨ ਸੈਮੀਫਾਈਨਲ ਮੈਚ ਵੀਤਨਾਮ ਵਿਰੁੱਧ ਖੇਡਣਾ ਸੀ। ਡਾਕਟਰ ਨੇ ਜਰਨੈਲ ਸਿੰਘ ਨੂੰ ਖੇਡਣ ਦਾ ਰਿਸਕ ਲੈਣ ਤੋਂ ਮਨ੍ਹਾ ਕੀਤਾ, ਪਰ ਸਾਥੀ ਖਿਡਾਰੀ ਦਿਲ ਨਹੀਂ ਸੀ ਧਰ ਰਹੇ। ਜੇਕਰ ਇਸ ਸਟੇਜ 'ਤੇ ਭਾਰਤੀ ਟੀਮ ਹਾਰ ਜਾਂਦੀ ਤਾਂ ਉਹ ਟੂਰਨਾਮੈਂਟ ਤੋਂ ਬਾਹਰ ਹੋ ਜਾਣੀ ਸੀ। ਸੈਮੀਫਾਈਨਲ ਮੈਚ ਦੇ ਮਹੱਤਵ ਨੂੰ ਵੇਖਦਿਆਂ ਕੋਚ ਰਹੀਮ ਚਾਹੁੰਦਾ ਸੀ ਕਿ ਜਰਨੈਲ ਸਿੰਘ ਇਸ ਮੈਚ ਵਿੱਚ ਜ਼ਰੂਰ ਹਾਜ਼ਰ ਹੋਵੇ। ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਜਰਨੈਲ ਸਿੰਘ ਜ਼ਖਮੀ ਸ਼ੇਰ ਵਾਂਗ ਮੈਦਾਨ 'ਚ ਉਤਰਿਆ। ਉਹਦੇ ਸਿਰ ਉੱਤੇ ਪੱਟੀ ਵੱਜੀ ਸੀ ਜੋ ਪਟਕੇ ਵਾਂਗ ਲੱਗ ਰਹੀ ਸੀ। ਫੁੱਲ ਬੈਕ ਲਈ ਸਿਰ ਨਾਲ ਖੇਡਣਾ ਜ਼ਰੂਰੀ ਹੋ ਜਾਂਦਾ ਹੈ। ਸਿਰ ਜ਼ਖਮੀ ਸੀ, ਇਸ ਲਈ ਉਹ ਸੈਂਟਰ ਫਾਰਵਰਡ ਖੇਡਿਆ। ਅੱਗੇ ਖੇਡਦਿਆਂ ਉਹਨੇ ਪਹਿਲਾ ਗੋਲ ਕੀਤਾ ਅਤੇ ਭਾਰਤ ਦੀ ਟੀਮ 3-1 ਗੋਲਾਂ ਨਾਲ ਫਾਈਨਲ 'ਚ ਪੁੱਜ ਗਈ। ਫਾਈਨਲ ਮੈਚ ਦੱਖਣੀ ਕੋਰੀਆ ਦੀ ਤਕੜੀ ਟੀਮ ਨਾਲ ਸੀ। ਦੋਹਾਂ ਟੀਮਾਂ 'ਚ ਸਿਰ ਧੜ ਦੀ ਬਾਜੀ ਸੀ। ਜਰਨੈਲ ਸਿੰਘ ਦੇ ਜ਼ਖਮੀ ਹੋਣ ਕਾਰਨ ਕੋਰੀਆ ਸਮਝਦਾ ਸੀ ਉਹ ਫਾਈਨਲ ਮੈਚ ਜਿੱਤ ਲਏਗਾ। ਪਹਿਲੇ ਅੱਧ ਵਿੱਚ ਮੈਚ ਬਰਾਬਰ ਚੱਲਦਾ ਰਿਹਾ। ਦੂਜੇ ਅੱਧ 'ਚ ਮੌਕਾ ਮਿਲਿਆ ਤਾਂ ਜੇਤੂ ਗੋਲ ਜਰਨੈਲ ਸਿੰਘ ਨੇ ਕੀਤਾ। ਭਾਰਤ ਏਸ਼ੀਆ ਦਾ ਚੈਂਪੀਅਨ ਬਣ ਗਿਆ। ਜੰਬੇ ਦੀ ਗੱਲ ਇਹ ਸੀ ਕਿ ਉਹ ਗੋਲ ਉਹਨੇ ਜ਼ਖਮੀ ਸਿਰ ਨਾਲ ਕੀਤਾ ਸੀ। ਉਂਝ ਵੀ ਉਹ ਸਿਰ ਯਾਨੀ ਦਿਮਾਗ ਨਾਲ ਖੇਡਦਾ ਸੀ। ਉਹਦੇ ਇਸ ਗੋਲ ਨਾਲ ਸਾਰੇ ਏਸ਼ੀਆ 'ਚ ਜਰਨੈਲ ਜਰਨੈਲ ਹੋ ਗਈ। 1964 ਦੇ ਮਰਦੇਕਾ ਕੱਪ ਵਿੱਚ ਭਾਰਤੀ ਫੁੱਟਬਾਲ ਟੀਮ
ਫਾਈਨਲ ਮੈਚ ਖੇਡੀ। ਮਰਦੇਕਾ ਕੱਪ ਨੂੰ ਏਸ਼ੀਆ ਦਾ ਸਰਬੋਤਮ ਫੁੱਟਬਾਲ ਟੂਰਨਾਮੈਂਟ ਮੰਨਿਆ ਜਾਂਦਾ। ਉੱਥੇ ਜਰਨੈਲ ਸਿੰਘ ਦੀ ਖੇਡ ਸਭ ਤੋਂ ਵੱਧ ਸਲਾਈ ਗਈ। ਉਹਦੀ ਕਿੱਕ ਵਿੱਚ ਜ਼ੋਰ ਸੀ ਅਤੇ ਮਿੱਥੇ ਟਿਕਾਣੇ 'ਤੇ ਪਹੁੰਚਾਉਣ ਦੀ ਖੂਬੀ ਸੀ। ਸਭ ਤੋਂ ਵੱਡੀ ਸਿਫਤ ਸੀ ਕਿ ਉਹਦੀ ਖੇਡ ਵਿੱਚ ਅੰਤਾਂ ਦਾ ਸਵੈ ਕਾਬੂ ਸੀ। ਕੀ ਮਜਾਲ ਬਾਲ ਉਹਦੀ ਅੱਖਾਂ ਨਾ ਮੰਨੇ, ਮੁਸ਼ਕਲ ਦੀਆਂ ਘੜੀਆਂ ਵਿੱਚ ਵੀ ਉਹ ਹਿੰਮਤ ਨਹੀਂ ਸੀ ਹਾਰਦਾ ਅਤੇ ਦਿਮਾਗੀ ਚੇਤਨਤਾ ਨਹੀਂ ਸੀ ਗਵਾਉਂਦਾ। ਉਸ ਸਾਲ ਭਾਰਤ ਸਰਕਾਰ ਨੇ ਉਹਨੂੰ ਅਰਜਨਾ ਅਵਾਰਡ ਨਾਲ ਸਨਮਾਨਿਆ। 1963 ਵਿੱਚ ਖੇਡ ਪੱਤਰਕਾਰਾਂ ਨੇ ਉਹਨੂੰ ਭਾਰਤ ਦਾ ਸਰਬੋਤਮ ਖਿਡਾਰੀ ਐਲਾਨਿਆ ਸੀ। ਕਲਕੱਤੇ 'ਚ ਜਰਨੈਲ ਸਿੰਘ ਦੀ ਇੰਨੀ ਮਸ਼ਹੂਰੀ ਸੀ ਕਿ ਹਰ ਬੱਚਾ ਜਰਨੈਲ ਸਿੰਘ ਬਣਨਾ ਲੋਚਦਾ ਸੀ। 1965, 66 ਅਤੇ 67 ਵਿੱਚ ਉਹ ਭਾਰਤੀ ਫੁੱਟਬਾਲ ਟੀਮਾਂ ਦਾ ਕਪਤਾਨ ਰਿਹਾ। 1966 ਅਤੇ 67 ਵਿੱਚ ਉਹਨੂੰ ਏਸ਼ੀਅਨ ਆਲ ਸਟਾਰ ਟੀਮ ਦੀ ਕਪਤਾਨੀ ਸੌਂਪੀ ਗਈ। ਉਹਦੀ ਅਗਵਾਈ 'ਚ ਆਲ ਸਟਾਰ ਟੀਮ ਨੇ ਕਈ ਮੈਚ ਖੇਡੇ। ਜਰਨੈਲ ਸਿੰਘ ਜਿੱਧਰ ਜਾਂਦਾ ਹੱਥੀਂ ਛਾਵਾਂ ਹੁੰਦੀਆਂ। 1965 'ਚ ਉਹਦਾ ਮੋਟਰਸਾਈਕਲ ਲੈਣ ਨੂੰ ਜੀ ਕੀਤਾ ਪਰ ਪਾਕਿਸਤਾਨ ਨਾਲ ਲੜਾਈ ਲੱਗੀ ਹੋਣ ਕਾਰਨ ਮੋਟਰਸਾਈਕਲ ਸਿਰਫ ਫੌਜੀਆਂ ਨੂੰ ਹੀ ਮਿਲ ਸਕਦੇ ਸਨ, ਆਮ ਲੋਕਾਂ ਨੂੰ ਨਹੀਂ। ਵੈਸੇ ਹੀ ਸ਼ੋਰੂਮ ਵੇਖਣ ਲਈ ਔਸਕਨ ਮੋਟਰਸਾਈਕਲ ਵਾਲਿਆਂ ਵੱਲ ਚਲਾ ਗਿਆ। ਮੋਹਨ ਬਗਾਨ ਦਾ ਕੈਪਟਨ ਆਇਆ ਵੇਖ ਕੇ ਕਾਰੀਗਰ ਉਹਦੇ ਆਲੇ ਦੁਆਲੇ ਇਕੱਠੇ ਹੋ ਗਏ। ਸ਼ੀਸ਼ਿਆਂ ਵਾਲੇ ਕੈਬਨ 'ਚੋਂ ਮਾਲਕ ਨੇ ਵੇਖਿਆ ਤਾਂ ਕਿਸੇ ਨੇ ਦੱਸਿਆ ਕਿ ਜਰਨਲ ਸਿੰਘ ਆਇਆ। ਉਹਨੂੰ ਅਦਬ ਨਾਲ ਦਫ਼ਤਰ 'ਚ ਸੱਦਿਆ ਗਿਆ ਅਤੇ ਚਾਹ ਪਾਣੀ ਪਿਲਾ ਕੇ ਗੇੜਾ ਮਾਰਨ ਦਾ ਕਾਰਨ ਪੁੱਛਿਆ ਤਾਂ ਜਰਨੈਲ ਸਿੰਘ ਨੇ ਤੋਂ ਮਨ ਦੀ ਗੱਲ ਦੱਸੀ ਗਈ। ਮਾਲਕ ਗੰਗੋਲੀ ਸਾਹਿਬ ਨੇ ਹਾਸੇ ਨਾਲ ਕਿਹਾ, ਆਪ ਮੇਰੇ ਕੋ ਮੋਹਨ ਬਗਾਨ ਕਾ ਮੈਂਬਰ ਬਣਾ ਦਿਉ ਔਰ ਮੈਂ ਆਪਕੋ ਸਪੈਸ਼ਲ ਮੋਟਰਸਾਈਕਲ ਦੂੰਗਾ। ਹਾਸੇ ਨਾਲ ਕਈ ਗੱਲ ਅਸਲੀਅਤ 'ਚ ਬਦਲ ਗਈ। ਜਰਨੈਲ ਸਿੰਘ ਨੇ ਧੀਰਨ ਡੇ ਨੂੰ ਕਹਿ ਕੇ ਗੰਗੋਲੀ ਨੂੰ ਮੈਂਬਰ ਬਣਵਾ ਦਿੱਤਾ ਅਤੇ ਗੰਗੋਲੀ ਨੇ ਕਾਰੀਗਰਾਂ ਨੂੰ ਕਹਿ ਕੇ ਇੱਕ ਮੋਟਰਸਾਈਕਲ ਵਿੱਚ ਸਾਰੇ ਪੁਰਜ਼ੇ ਇੰਗਲੈਂਡ ਦੇ ਪਾ ਕੇ ਰੈਡੀ ਕਰ ਦਿਓ। ਫਿਰ ਉਹ ਮੋਟਰਸਾਈਕਲ 130 ਰੁਪਏ ਦੇ ਟੋਕਨ ਨਾਲ ਜਰਨੈਲ ਸਿੰਘ ਨੂੰ ਭੇਟ ਕੀਤਾ ਗਿਆ। ਜਰਨੈਲ ਸਿੰਘ ਉਸ ਮੋਟਰਸਾਈਕਲ ਉੱਤੇ ਭਰੇ ਬਾਜ਼ਾਰਾਂ ਜਾਂ ਭੀੜ ਵਾਲੀਆਂ ਸੜਕਾਂ 'ਤੇ ਨਹੀਂ ਸੀ ਚੜ੍ਹਦਾ ਮਤਾ ਹਾਦਸਾ ਹੋ ਜਾਏ। ਫਿਰ ਵੀ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਕਿ ਜੇ ਜਰਨੈਲ ਸਿੰਘ ਨੇ ਮੋਟਰਸਾਈਕਲ ਉੱਤੇ ਲੱਤ ਭੰਗਾ ਲਈ ਤਾਂ ਮੋਹਨ ਕਲੱਬ ਦਾ ਕੀ ਬਣੇਗਾ। ਟੂਰਨਾਮੈਂਟ ਨੇੜੇ ਆਏ ਤਾਂ ਕਲੱਬ ਵਾਲਿਆਂ ਨੇ ਉਹਦਾ ਮੋਟਰਸਾਈਕਲ ਲੁਕੋ ਕੇ ਜੰਦਰਾ ਲਾ ਦਿੱਤਾ। ਟੂਰਨਾਮੈਂਟ ਦਾ ਸੀਜ਼ਨ ਖੇਡ ਕੇ ਮੋਟਰਸਾਈਕਲ ਰੇਲ ਗੱਡੀ ਰਾਹੀਂ ਆਪਣੇ ਪਿੰਡ ਲੈ ਆਇਆ ਜੋ ਕਈ ਵਾਰੀ ਉਹਦਾ ਸਾਥੀ ਬਣਿਆ ਰਿਹਾ। 1966 ਦੀਆਂ ਏਸ਼ੀਆਈ ਖੇਡਾਂ 'ਚ ਭਾਰਤੀ ਟੀਮ ਦਾ ਕਪਤਾਨ ਬੇਸ਼ੱਕ ਜਰਨੈਲ ਸਿੰਘ ਸੀ ਪਰ ਟੀਮ ਪਹਿਲਾਂ ਜਿਹੀ ਨਹੀਂ ਸੀ। ਟੀਮ ਦੇ ਕੋਚਿੰਗ ਕੈਂਪ ਤੋਂ ਹੀ ਭਾਰਤੀ ਫੁੱਟਬਾਲ ਫੈਡਰੇਸ਼ਨ ਦੀ ਧੜੇਬੰਦੀ ਜੱਗ ਜਾਹਰ ਹੋ ਗਈ ਸੀ। ਇੱਕ ਸਟੇਜ ਉੱਤੇ ਭਾਰਤ ਸਰਕਾਰ ਨੇ ਫੈਸਲਾ ਕਰ ਲਿਆ ਕਿ ਫੁੱਟਬਾਲ ਟੀਮ ਬੈਂਕਾਕ ਭੇਜਣੀ ਹੀ ਨਹੀਂ। ਪਰ 1962 ਦੀਆਂ ਖੇਡਾਂ ਦੀ ਚੈਂਪੀਅਨ ਹੋਣ ਕਰਕੇ ਅਤੇ ਬੈਂਕਾਕ ਦੀਆਂ ਖੇਡਾਂ ਦੇ ਪ੍ਰਬੰਧਕਾਂ ਵੱਲੋਂ ਜ਼ੋਰ ਦੇਣ 'ਤੇ ਐਨ ਮੌਕੇ 'ਤੇ ਟੀਮ ਭੇਜੀ ਗਈ। ਫੁੱਟ ਵਾਲੀਆਂ ਟੀਮਾਂ ਦਾ ਜੋ ਹਾਲ ਹੁੰਦਾ ਉਹੀ ਹਾਲ ਭਾਰਤੀ ਟੀਮ ਦਾ ਹੋਇਆ। ਜਰਨੈਲ ਸਿੰਘ ਵਰਗੇ ਕਪਤਾਨ ਦੇ ਬਾਵਜੂਦ ਟੀਮ ਹਾਰ ਗਈ ਪਰ ਜਰਨੈਲ ਸਿੰਘ ਨੂੰ ਏਸ਼ੀਅਨ ਆਲ ਸਟਾਰ ਟੀਮ ਦਾ ਕਪਤਾਨ ਬਣਾ ਦਿੱਤਾ ਗਿਆ। ਉੱਥੇ ਉਹਦਾ ਗ੍ਰੈਜੂਏਟ ਹੋਣਾ ਵੀ ਕੰਮ ਆਇਆ ਕਿਉਂਕਿ ਕਪਤਾਨ ਚੰਗੀ ਗੱਲਬਾਤ ਕਰਨ ਜੋਗਾ ਵੀ ਹੋਣਾ ਚਾਹੀਦਾ। ਭਾਰਤ ਦਾ ਇੱਕ ਹੋਰ ਖਿਡਾਰੀ ਯੂਸਫ ਖਾਨ ਵੀ ਟੀਮ 'ਚ ਚੁਣਿਆ ਗਿਆ। ਹੋਰ ਖਿਡਾਰੀ ਕੋਰੀਆ, ਚੀਨ, ਵੀਅਤਨਾਮ, ਬਰਮਾ, ਮਲੇਸ਼ੀਆ ਅਤੇ ਸਿੰਗਾਪੁਰ ਦੇ ਸਨ। ਪਾਕਿਸਤਾਨ ਦੀ ਫੁੱਟਬਾਲ ਟੀਮ ਕਦੇ ਵੀ ਕੌਮਾਂਤਰੀ ਟੂਰਨਾਮੈਂਟ 'ਚ ਨਹੀਂ ਰੜਕੀ ਜਿਸ ਕਰਕੇ ਪਾਕਿਸਤਾਨ ਦਾ ਕੋਈ ਵੀ ਖਿਡਾਰੀ ਨਹੀਂ ਸੀ। ਜਦੋਂ ਜਰਨੈਲ ਸਿੰਘ ਕਲਕੱਤੇ ਖੇਡਦਾ ਸੀ ਤਾਂ ਛੁੱਟੀਆਂ ਮਿਲਣ ਵੇਲੇ ਪਿੰਡ ਗੇੜਾ ਮਾਰ ਜਾਂਦਾ ਸੀ। ਉਹਦਾ ਪਰਿਵਾਰ ਪਨਾਮ ਹੀ ਰਹਿੰਦਾ ਸੀ। 1962 'ਚ ਚੰਡੀਗੜ੍ਹ ਮੈਚ ਖੇਡਣ ਆਇਆ ਤਾਂ ਪੰਜਾਬ ਖੇਡ ਵਿਭਾਗ ਦੇ ਸਕੱਤਰ ਫਲੈਚਰ ਸਾਹਿਬ ਨੇ ਉਹਨੂੰ ਵਿਭਾਗ 'ਚ ਨੌਕਰੀ ਦੇਣ ਦੀ ਪੇਸ਼ਕਸ਼ ਕਰ ਦਿੱਤੀ। ਉਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਖੇਡ ਅਫਸਰ ਲੱਗ ਗਿਆ ਪਰ ਉਹਦਾ ਮਨ ਮੁੜ ਮੋਹਨ ਬਗਾਨ 'ਚ ਖੇਡਣ ਲਈ ਔਲਣ ਲੱਗਾ। ਖੇਡ ਵਿਭਾਗ ਨੇ ਉਹਨੂੰ ਫੁੱਟਬਾਲ ਖੇਡਣ ਲਈ ਲੰਮੀ ਛੁੱਟੀ ਦੇ ਦਿੱਤੀ। ਇੰਝ ਉਹ ਕਾਗਜ਼ਾਂ 'ਚ ਪੰਜਾਬ ਸਰਕਾਰ ਦੇ ਖੇਡ ਵਿਭਾਗ ਦਾ ਅਫਸਰ ਵੀ ਬਣਿਆ ਰਿਹਾ ਅਤੇ ਫੁੱਟਬਾਲ ਵੀ ਖੇਡੀ ਗਿਆ। ਉਹ 9-10 ਸਾਲ ਮੋਹਨ ਬਗਾਨ ਵੱਲੋਂ ਅਤੇ ਭਾਰਤ ਵੱਲੋਂ ਖੇਡਿਆ। 2012 ਵਿੱਚ ਮੋਹਨ ਬਗਾਨ ਕਲੱਬ ਨੇ ਗੋਲਡਨ ਜੁਬਲੀ ਮਨਾਈ ਤਾਂ ਸਵਰਗੀ ਜਰਨੈਲ ਸਿੰਘ ਨੂੰ ਬੜੀ ਸ਼ਿੱਦਤ ਨਾਲ ਯਾਦ ਕੀਤਾ। ਮਰਨ ਉਪਰੰਤ ਉਹਨੂੰ ਮੋਹਨ ਬਗਾਨ ਰਤਨ ਦੇ ਪੁਰਸਕਾਰ ਨਾਲ ਸਨਮਾਨਿਆ। ਅਖ਼ਬਾਰ ਅੰਮ੍ਰਿਤਾ ਪੱਤ੍ਰਿਕਾ ਨੇ 1968 ਵਿੱਚ ਸ਼ਤਾਬਦੀ ਮਨਾਈ ਤਾਂ ਫੁੱਟਬਾਲ ਦੇ ਮੈਚ ਵੀ ਕਰਾਏ। ਜਰਨੈਲ ਸਿੰਘ ਦੀ ਕਪਤਾਨੀ ਵਿੱਚ ਮੋਹਨ ਬਗਾਨ ਨੇ ਈਸਟ ਬੰਗਾਲ ਕਲੱਬ ਨੂੰ ਹਰਾਇਆ। 1967 'ਚ ਮੱਸਲ ਖਿੱਚੇ ਜਾਣ ਕਾਰਨ ਉਹ ਕੁਝ ਸਮਾਂ ਮੋਹਨ ਬਗਾਨ ਵਿੱਚ ਨਾ ਖੇਡ ਸਕਿਆ ਅਤੇ ਪੰਜਾਬ ਸਰਕਾਰ ਦੇ ਖੇਡ ਵਿਭਾਗ ਦੀ ਨੌਕਰੀ ਉੱਤੇ ਆ ਹਾਜ਼ਰੀ ਦਿੱਤੀ। ਉਹਦੇ ਪੰਜਾਬ ਪਰਤਣ ਦੀ ਦੇਰ ਸੀ ਕਿ ਪੰਜਾਬ ਦੀ ਫੁੱਟਬਾਲ ਟੀਮ ਵੱਡੇ ਟੂਰਨਾਮੈਂਟ ਅਤੇ ਨੈਸ਼ਨਲ ਚੈਂਪੀਅਨਸ਼ਿਪ ਜਿੱਤਣ ਲੱਗੀ। ਪੰਜਾਬ ਪਹਿਲਾਂ ਫੁੱਟਬਾਲ ਵਿੱਚ ਕਿਤੇ ਵੀ ਨਹੀਂ ਸੀ ਰੜਕਦਾ
ਅਕਸਰ ਪਹਿਲੇ ਦੂਜੇ ਮੈਚ 'ਚ ਹਾਰ ਜਾਂਦਾ। ਉਹਨੇ ਦਿਨੀ ਖੇਡ ਪੱਤਰਕਾਰ ਤਲਿਆਰ ਖਾਂ ਨੇ ਟਿੱਪਣੀ ਕੀਤੀ ਕਿ ਪਹਿਲਾਂ ਪੰਜਾਬੀ ਖਿਡਾਰੀ ਹਾਕੀ ਅਤੇ ਐਥਲੈਟਿਕਸ ਵਿੱਚ ਤਕੜੇ ਸਨ, ਹੁਣ ਜਰਨੈਲ ਸਿੰਘ ਦੇ ਪੰਜਾਬ 'ਚ ਚਲੇ ਜਾਣ ਨਾਲ ਫੁੱਟਬਾਲ ਦੀ ਵੀ ਖੈਰ ਨਹੀਂ। 1970 'ਚ ਪੰਜਾਬ ਨੇ ਨੈਸ਼ਨਲ ਚੈਂਪੀਅਨਸ਼ਿਪ ਦੀ ਸੰਤੋਸ਼ ਟਰਾਫੀ ਪਹਿਲੀ ਵਾਰ ਜਿੱਤੀ। ਉਦੋਂ ਜਰਨੈਲ ਸਿੰਘ ਪੰਜਾਬ ਦੇ ਖੇਡ ਵਿਭਾਗ 'ਚ ਸੀਨੀਅਰ ਫੁੱਟਬਾਲ ਕੋਚ ਸੀ। ਕੋਚ ਹੋਣ ਕਾਰਨ ਉਹ ਟੀਮ ਵਿੱਚ ਖੇਡ ਨਹੀਂ ਸੀ ਸਕਦਾ, ਇਸ ਲਈ ਉਹਦਾ ਅਹੁਦਾ ਬਦਲ ਕੇ ਉਹਨੂੰ ਖੇਡ ਅਫਸਰ ਬਣਾਇਆ ਗਿਆ ਅਤੇ ਪੰਜਾਬ ਦੀ ਟੀਮ ਦਾ ਕਪਤਾਨ ਬਣਾ ਕੇ ਖਿਡਾਇਆ ਗਿਆ। ਆਪ ਤੋਂ ਵਧੀਆ ਖੇਡਦਾ ਹੀ ਸੀ, ਉਹ ਸਾਥੀ ਖਿਡਾਰੀਆਂ ਨੂੰ ਵੀ ਚੰਗਾ ਖਿਡਾ ਜਾਂਦਾ ਸੀ। 1974 ਵਿੱਚ ਪੰਜਾਬ ਨੇ ਸੰਤੋਸ਼ ਟਰਾਫੀ ਇੰਨੀ ਸੌਖੀ ਤਰ੍ਹਾਂ ਜਿੱਤੀ ਕਿ ਫਾਈਨਲ ਮੈਚ ਵਿੱਚ ਬੰਗਾਲ ਦੀ ਟੀਮ ਨੂੰ 6-0 ਗੋਲਾਂ ਉੱਤੇ ਹਰਾਇਆ। ਉਸ ਚੈਂਪੀਅਨਸ਼ਿਪ ਵਿੱਚ ਇੰਦਰ ਸਿੰਘ ਨੇ 23 ਗੋਲ ਕੀਤੇ। ਜਰਨੈਲ ਸਿੰਘ ਨੂੰ ਸੀਨੀਅਰ ਕੋਚ ਤੋਂ ਸੀਨੀਅਰ ਡਿਪਟੀ ਡਾਇਰੈਕਟਰ ਬਣਾ ਦਿੱਤਾ ਗਿਆ। ਫਿਰ ਉਹ ਪੰਜਾਬ ਖੇਡ ਵਿਭਾਗ ਦਾ ਐਡੀਸ਼ਨਲ ਡਾਇਰੈਕਟਰ ਬਣਿਆ, ਕੁਝ ਸਮਾਂ ਕਾਰਜਕਾਰੀ ਡਾਇਰੈਕਟਰੀ ਕੀਤੀ ਅਤੇ 1994 'ਚ ਨੌਕਰੀ ਤੋਂ ਰਿਟਾਇਰ ਹੋਇਆ। ਚੰਡੀਗੜ੍ਹ ਨੌਕਰੀ ਕਰਦਿਆਂ ਉਹਦਾ ਪਨਾਮ ਨਾਲ ਗੂੜਾ ਸੰਬੰਧ ਜੁੜਿਆ ਰਿਹਾ। ਉਹਦੇ 5 ਧੀਆਂ ਅਤੇ 2 ਪੁੱਤਰ ਸਨ। ਐਤਵਾਰ ਉਹ ਭਰੇ ਪਰਿਵਾਰ 'ਚ ਗੁਜ਼ਾਰਦਾ, ਬੱਚਿਆਂ ਨੂੰ ਉਂਗਲ ਲਾ ਕੇ ਖੇਤਾਂ ਵੱਲ ਲੈ ਜਾਂਦਾ, ਨਠਾਉਂਦਾ ਭਜਾਉਂਦਾ, ਆਂਢ ਗੁਆਂਢ ਚਾਹ ਚੜ੍ਹ ਜਾਂਦਾ, ਸੱਥ 'ਚ ਬੈਠਦਾ ਅਤੇ ਕਲਕੱਤੇ ਦੀਆਂ ਗੱਲਾਂ ਸੁਣਾਉਂਦਾ। ਉਹਦਾ ਪਿਤਾ, ਜਿਹਨੇ ਉਹਦਾ ਸਿਰਫ ਇੱਕ ਮੈਚ ਹੀ ਆਪਣੀ ਅੱਖੀ ਵੇਖਿਆ ਸੀ, ਆਪਣੇ ਪੁੱਤਰ ਦਾ ਡਾਢਾ ਮਾਣ ਕਰਦਾ ਸੀ। ਉਹ ਮੈਚ ਮਾਲਪੁਰ ਦੇ ਮੈਦਾਨ 'ਚ ਹੋਇਆ ਸੀ, ਜਿੱਥੇ ਜਰਨੈਲ ਸਿੰਘ ਦੇ ਮਾਮੂਲੀ ਸੱਟ ਲੱਗ ਗਈ ਸੀ। ਪਿਤਾ ਦਾ ਦਿਲ ਡੋਲ ਗਿਆ ਸੀ ਜਦੋਂ ਜਰਨੈਲ ਸਿੰਘ ਘਰ ਮੁੜਿਆ ਤਾਂ 5 ਸਿੱਖਾਂ ਨੂੰ ਰੋਟੀ ਛਕਾ ਰਿਹਾ ਸੀ। ਉਹਦਾ ਪੁੱਤਰ ਵੱਡੀ ਸੱਟ ਫੇਟ ਤੋਂ ਜੋ ਬਚ ਗਿਆ ਸੀ। ਇਸ ਪਿੱਛੋਂ ਪਿਤਾ ਨੇ ਜਰਨੈਲ ਸਿੰਘ ਦਾ ਕੋਈ ਮੈਚ ਨਹੀਂ ਸੀ ਵੇਖਿਆ, ਮਤਾ ਪੁੱਤਰ ਨੂੰ ਨਜ਼ਰ ਲੱਗ ਜਾਏ ਅਤੇ ਦੁਬਾਰਾ ਸੱਟ ਖਾ ਬੈਠੇ। ਉਹਨੇ ਪੁੱਤਰ ਨੂੰ ਘਰੋਂ ਜਾਂਦਿਆਂ ਹਮੇਸ਼ਾ ਦੇਸੀ ਘਿਓ ਦੇ ਕੇ ਤੋਰਿਆ ਸੀ। ਦੇਸੀ ਘਿਓ ਖਾਧਾ ਵੀ ਜਰਨੈਲ ਸਿੰਘ ਨੇ ਬਹੁਤ, ਗਲਾਸ ਭਰ ਕੇ ਸੁਧਾ ਹੀ ਪੀ ਲੈਂਦਾ ਸੀ। ਬਾਪ ਉਹਦੇ ਲਈ ਉਚੇਚੇ ਲਵੇਰੇ ਰੱਖਦਾ। ਉਹਨੂੰ ਢਲਦੀ ਉਮਰੇ ਸ਼ੂਗਰ ਹੋ ਗਈ ਸੀ, ਜਿਸ ਨਾਲ ਉਹ ਉਸ ਭਲੇ ਲੋਕ ਦਾ ਦੇਹਾਂਤ 1984 'ਚ ਹੋਇਆ। ਉਹਦੇ ਅੰਤਲੇ ਵੇਲੇ ਜਰਨੈਲ ਸਿੰਘ ਬਾਪ ਦੀ ਸੇਵਾ 'ਚ ਹਾਜ਼ਰ ਸੀ। ਮਰਦੇ ਵਕਤ ਉਹਨੇ ਪੁੱਛਿਆ ਸੀ, ਮੇਰਾ ਜਰਨੈਲ ਕਿੱਥੇ ਆ? ਜਰਨੈਲ ਨੇੜੇ ਆਇਆ ਤਾਂ ਉਹਨੂੰ ਜੀ ਭਰ ਕੇ ਵੇਖਣ ਪਿੱਛੋਂ ਪ੍ਰਾਣ ਤਿਆਗ ਦਿੱਤੇ। ਜਰਨੈਲ ਸਿੰਘ ਨੂੰ ਜਿੱਥੇ ਜੀਵਨ ਦੀਆਂ ਬੇਅੰਤ ਖੁਸ਼ੀਆਂ ਮਿਲੀਆਂ, ਉੱਥੇ ਗਮੀਆਂ ਵੀ ਡਾਢੀਆਂ ਆਉਂਦੀਆਂ ਰਹੀਆਂ, ਦੁੱਖਾਂ ਦੇ ਪਹਾੜ ਢਹਿੰਦੇ ਰਹੇ। ਉਹਦੀ ਪਤਨੀ ਇਕਬਾਲ ਕੌਰ, ਜਿਹਨੂੰ ਘਰ ਬਾਰ ਦੀ ਜ਼ਿੰਮੇਵਾਰੀ ਸੰਭਾਲ ਕੇ ਉਹ ਦੇਸ ਪਰਦੇਸ ਉੱਡਿਆ ਫਿਰਦਾ ਸੀ, 1994 'ਚ ਵਿਗੋਚਾ ਦੇ ਗਈ। ਉਹ ਭਲੀ ਸੁਹਾਣੀ ਸੀ ਅਤੇ ਗੁਣਾਂ ਦੀ ਗੁੱਤਲੀ। ਬੱਚਿਆਂ ਨੂੰ ਪਾਲਣ ਸੰਭਾਲਣ ਅਤੇ ਘਰ ਦਾ ਕੰਮ ਕਰਨ ਦੇ ਨਾਲ ਉਹ ਖੇਤੀਬਾੜੀ ਦੀ ਦੇਖਭਾਲ ਵੀ ਕਰਦੀ ਰਹੀ। ਉਹ ਭਾਵੇਂ ਇੱਕ ਅਨਪੜ੍ਹ ਔਰਤ ਸੀ, ਪਰ ਇੰਨੀ ਸਮਝਦਾਰ ਅਤੇ ਰੇਮਨ ਸੀ ਕਿ ਪਿੰਡ ਦੀਆਂ ਸਿਆਣੀਆਂ ਔਰਤਾਂ ਵੀ ਉਹਤੋਂ ਰਾਏ ਮਸ਼ਵਰਾ ਲੈਂਦੀਆਂ ਸਨ। ਜਦੋਂ ਮਰਨ ਕਿਨਾਰੇ ਸੀ ਤਾਂ ਜਰਨੈਲ ਸਿੰਘ ਉਹਦੇ ਸੰਗ ਸਾਥ ਸੀ। ਉਹਦੇ ਜਾਂਦੀ ਵਾਰ ਦੇ ਬੋਲ ਸਨ, ਸਰਦਾਰ ਜੀ ਤੁਸੀਂ ਮੇਰਾ ਇਲਾਜ ਬਹੁਤ ਕਰਵਾਇਆ, ਪਰ ਮੇਰੇ ਸਾਹ ਇੰਨੇ ਲਿਖੇ ਸੀ। ਮੇਰੇ ਪਿੱਛੋਂ ਤੁਸੀਂ ਬੱਚਿਆਂ ਦਾ ਅਤੇ ਆਪਣਾ ਖਿਆਲ ਆਪ ਰੱਖਣਾ, ਦਾਤਾ ਭਲੀ ਕਰੂ। ਅਤੇ ਉਹ ਪਰਿਵਾਰ ਵਿੱਚ ਹੋਰ ਵੱਡੇ ਭਾਣੇ ਵਰਤਣ ਤੋਂ ਪਹਿਲਾਂ ਹੀ ਅੱਖਾਂ ਮੀਟ ਗਈ। ਮੈਨੂੰ ਜਰਨੈਲ ਸਿੰਘ ਨਾਲ ਮਿਲਣ ਦੇ ਅਨੇਕਾਂ ਮੌਕੇ ਮਿਲੇ। ਮੇਲ ਮੁਲਾਕਾਤਾਂ ਵਿੱਚ ਖੁੱਲ੍ਹੀਆਂ ਗੱਲਾਂ ਹੁੰਦੀਆਂ ਰਹੀਆਂ, ਜੋ ਅਖਬਾਰਾਂ ਵਿੱਚ ਛਪਦੀਆਂ ਰਹੀਆਂ। ਉਹਦੇ ਬਾਰੇ ਮੇਰਾ ਪਹਿਲਾ ਲੇਖ 1975 ਦੇ ਆਸ ਪਾਸ ਸਚਿੱਤਰ ਕੌਮੀ ਏਕਤਾ 'ਚ ਛਪਿਆ ਸੀ, ਜੋ ਪਿੱਛੋਂ ਮੇਰੀ ਪਹਿਲੀ ਪੁਸਤਕ ਪੰਜਾਬ ਦੇ ਉੱਘੇ ਖਿਡਾਰੀ ਵਿੱਚ ਵੀ ਪ੍ਰਕਾਸ਼ਿਤ ਹੋਇਆ। ਜਰਨੈਲ ਸਿੰਘ ਦੇ ਸੁਭਾਅ 'ਚ ਬੜੀ ਹਲੀਮੀ ਸੀ, ਅਦਬ ਸਤਿਕਾਰ ਦੀ ਮੂਰਤ ਸੀ, ਗੱਲਾਂ ਬਾਤਾਂ 'ਚ ਰਸ ਦੀ ਆਵਾਜ਼ 'ਚ ਮਧੁਰਤਾ ਸੀ। ਉਹ ਬਹੁਤ ਧੀਮਾ ਬੋਲਦਾ ਸੀ, ਕਣਕ ਵੰਨਾ ਰੰਗ, ਠੋਡੀ ਉੱਤੇ ਦਾੜੀ, ਸੱਜੀ ਗੱਲ ਉੱਤੇ ਤਿਲ, ਅੱਖਾਂ ਦੇ ਕੋਏ ਲਾਲ ਅਤੇ ਪਰਵੱਟੇ ਸੰਘਣੇ ਸਨ, ਮੁੱਛਾਂ ਭਾਵੇਂ ਛੋਟੀਆਂ ਸਨ ਪਰ ਸੀ ਸਿਰਿਆਂ ਤੋਂ ਚੱਕਵੀਆਂ। ਪੱਗ ਉਹ ਬਿਨਾਂ 50 ਤੋਂ ਬੰਨ੍ਹਦਾ ਸੀ। ਬਹੁਤ ਘੱਟ ਲੋਕਾਂ ਨੂੰ ਪਤਾ ਸੀ ਕਿ ਉਹ ਦਮੇ ਦਾ ਮਰੀਜ਼ ਸੀ। ਇਸ ਮਰਜ਼ ਦੀ ਦਵਾਈ ਉਹ ਹਰ ਸਮੇਂ ਆਪਣੇ ਪਾਸ ਰੱਖਦਾ ਸੀ। ਭਾਰਤ ਵਿੱਚ ਖੇਡਾਂ ਦੇ ਨੀਵੇਂ ਮਿਆਰ ਦਾ ਉਹਨੂੰ ਦਿਲੀ ਅਫਸੋਸ ਸੀ। ਉਹਦੇ ਨਾਲ ਮੇਰੀ ਪਹਿਲੀ ਮੁਲਾਕਾਤ ਜਲੰਧਰ ਦੇ ਜ਼ਿਲ੍ਹਾ ਖੇਡ ਦਫ਼ਤਰ 'ਚ ਹੋਈ ਸੀ। ਅਸੀਂ ਕਾਫ਼ੀ ਦੇਰ ਨਿੱਠ ਕੇ ਗੱਲਾਂ ਕੀਤੀਆਂ ਸਨ। ਉਹਨੂੰ ਇੰਟਰਵਿਊ ਦੇਣ ਦੀ ਮੁਹਾਰਤ ਸੀ, ਖੇਡਾਂ ਬਾਰੇ ਉਹਦੀ ਜਾਣਕਾਰੀ ਬੜੀ ਵਿਸ਼ਾਲ ਸੀ, ਉਹਦੇ ਵਿਚਾਰ ਬੜੇ ਦਾਨਸ਼ਵਰ ਸਨ। ਕਈ ਵਾਰ ਇੰਝ ਲੱਗਦਾ ਜਿਵੇਂ ਕੋਈ ਪੈਗੰਬਰ ਬੋਲ ਰਿਹਾ ਹੋਵੇ। ਗੱਲਾਂ ਬਾਤਾਂ ਕਰਦਿਆਂ ਉਹਨੇ ਸਹਿ ਸੁਭਾਅ ਕਿਹਾ ਸੀ, ਖੇਡਾਂ ਸਾਡੇ ਦੇਸ਼ ਵਿੱਚ ਨਾ ਹੋਣ ਬਰਾਬਰ ਹਨ, ਖੇਡਾਂ ਨੂੰ ਅਸੀਂ ਜ਼ਿੰਦਗੀ ਦਾ ਅੰਗ ਨਹੀਂ ਸਮਝ ਰਹੇ। ਸਾਡੇ ਬਹੁਤੇ ਨੌਜਵਾਨਾਂ 'ਚ ਜਵਾਨੀ ਵਾਲੀ ਕੋਈ ਗੱਲ ਨਹੀਂ ਦਿਸ ਰਹੀ। ਕਰੋੜਾਂ ਦੀ ਗਿਣਤੀ ਨੂੰ ਅਸੀਂ ਕੀ ਕਰਨਾ ਜੇ ਟੀਮ ਦੇ 11 ਖਿਡਾਰੀ ਪੂਰੇ ਨਾ ਹੋਣ? ਜਿਹੜੇ ਥੋੜ੍ਹੇ ਬਹੁਤੇ ਜਵਾਨ ਖੇਡ ਰਹੇ ਹਨ, ਉਹਨਾਂ 'ਚੋਂ ਬਹੁਤਿਆਂ ਦੀ ਖੇਡ ਪਿੱਛੇ ਲੁਕੇ ਛਿਪੇ ਰਾਜ਼ ਹਨ, ਮਤਲਬ ਕੱਢਿਆ ਅਤੇ ਖੇਡ ਛੱਡੀ। ਨਵੇਂ ਮੁੰਡੇ ਖੇਡਾਂ ਨੂੰ ਸ਼ਿੱਦਤ ਨਾਲ ਨਹੀਂ ਲੈ ਰਹੇ, ਉਹ ਖੇਡਣ ਬਾਅਦ 'ਚ ਲੱਗਦੇ ਹਨ ਅਤੇ ਫੈਲਸੂਫੀਆਂ 'ਚ ਪਹਿਲਾਂ ਪੈ ਜਾਂਦੇ ਹਨ।
ਮੈਂ ਜਦੋਂ ਤੱਕ ਖੇਡਿਆ ਨਸ਼ੇ ਦੇ ਨੇੜੇ ਨਹੀਂ ਗਿਆ, ਕਦੇ ਹੋਟਲਾਂ 'ਚ ਡਾਂਸ ਨਹੀਂ ਸੀ ਦੇਖੇ ਅਤੇ ਸਿਨਮਿਆਂ 'ਚ ਨੀਂਦ ਹਰਾਮ ਨਹੀਂ ਸੀ ਕੀਤੀ। ਕਲਕੱਤੇ 'ਚ ਮੇਰੇ ਦੋ ਸ਼ੌਕ ਸਨ, ਇੱਕ ਗੁਰਦੁਆਰੇ ਜਾਣਾ, ਦੂਜਾ ਗਰਾਊਂਡ ਵਿੱਚ। ਗੁਰਦੁਆਰੇ ਗੁਰੂ ਤੋਂ ਬਲ ਮੰਗਣਾ ਅਤੇ ਗਰਾਊਂਡ 'ਚ ਜ਼ੋਰ ਨਾਲ ਜ਼ੋਰ ਲਾ ਕੇ ਹੋਰ ਜ਼ੋਰ ਪੈਦਾ ਕਰਨਾ, ਸਖਤ ਮਿਹਨਤ ਕਰਨੀ। ਸਖਤ ਮਿਹਨਤ ਦਾ ਮਤਲਬ ਹੈ ਵੱਧ ਮਿਹਨਤ, ਸਰੀਰ ਨੂੰ ਕਸ਼ਟ ਦੇਣਾ ਹੈ, ਨਿੱਤ ਨਵੀਂ ਤਾਕਤ ਪੈਦਾ ਹੋਣੀ। ਫੁੱਟਬਾਲ ਦੀ ਮੌਜੂਦਾ ਹਾਲਤ ਬਾਰੇ ਪੁੱਛਣ 'ਤੇ ਉਹਨੇ ਦੱਸਿਆ ਸੀ, ਸਾਡੇ ਵੇਲੇ ਫੁੱਟਬਾਲ ਦੀ ਇੰਨੀ ਦੁਰਦਸ਼ਾ ਨਹੀਂ ਸੀ, ਭਾਵੇਂ ਕਿ ਉਦੋਂ ਬਾਲ ਵੀ ਮਸਾਂ ਮਿਲਦੀ ਸੀ। ਸਾਨੂੰ ਖੇਡਣ ਦਾ ਇੰਨਾ ਚਾਅ ਸੀ ਕਿ ਪਨਾਮ ਅਸੀਂ 5 ਰੁਪਏ ਇਕੱਠੇ ਕੀਤੇ। ਮੈਂ 30 ਮੀਲ ਜਾਣ ਅਤੇ 30 ਆਉਣ, 60 ਮੀਲ ਸਾਈਕਲ ਚਲਾ ਕੇ ਜਲੰਧਰੋਂ ਬਾਲ ਖਰੀਦ ਕੇ ਲਿਆਇਆ। ਅਤੇ ਫਿਰ ਅਸੀਂ ਉਦੋਂ ਖੇਡਣੋਂ ਹਟੇ ਜਦੋਂ ਹਨੇਰੇ 'ਚੋਂ ਬਾਲ ਦਿਸਣੋਂ ਹਟ ਗਈ। ਹੁਣ ਖਿਡਾਰੀਆਂ ਨੂੰ ਸਹੂਲਤਾਂ ਹੀ ਦੇਈਦੀਆਂ, ਪਰ ਉਹ ਫਿਰ ਵੀ ਦਿਲ ਲਾ ਕੇ ਨਹੀਂ ਖੇਡ ਰਹੇ। ਮੈਂ ਪੁੱਛਿਆ ਸੀ, ਇੰਨਾ ਲੰਮਾ ਸਮਾਂ ਖੇਡਣ ਪਿੱਛੋਂ ਕੀ ਮਹਿਸੂਸ ਕਰਦੇ ਹੋ? ਉਹਨੇ ਲੰਮਾ ਸਾਹ ਭਰ ਕੇ ਕਿਹਾ ਸੀ, ਜਦੋਂ ਬੰਦਾ ਆਪਣੀ ਐਨਰਜੀ ਖੋ ਬਹਿੰਦਾ ਤਾਂ ਬੀਤੇ ਦਿਨਾਂ ਨੂੰ ਤਰਸਦਾ ਹੈ। ਜਦੋਂ ਪਿਛਲੀਆਂ ਫੋਟੋ ਦੇਖੀ ਦੀਆਂ ਤਾਂ ਪੁਰਾਣੀਆਂ ਯਾਦਾਂ ਚੇਤੇ ਕਰਕੇ ਮਨ ਨੂੰ ਤਸੱਲੀ ਦੇਈਦੀ ਹੈ। ਮੈਂ ਪਿੰਡ 'ਚ ਖੇਤੀ ਦਾ ਕੰਮ ਵੀ ਕਰਵਾਉਣਾ, ਸਾਡੀ ਖੇਤੀ ਵੀ ਫੁੱਟਬਾਲ ਵਾਂਗ ਹੀ ਹੈ, ਜਿੱਥੇ ਕਿਸੇ ਚੰਗੀ ਗੱਲ ਦਾ ਪਤਾ ਲੱਗਦਾ ਅਸੀਂ ਵਰਤੋਂ 'ਚ ਲਿਆਉਂਦੇ ਹਾਂ। ਉਹਦੀਆਂ ਜਵਾਨੀ ਵੇਲੇ ਦੀਆਂ ਫੋਟੋਆਂ ਵੇਖ ਕੇ ਖੇਡ ਲੇਖਕ ਨੇ ਕਿਹਾ ਸੀ, ਸਰਦਾਰ ਜੀ ਫੋਟੋ ਤਾਂ ਸਾਹ ਲੈਂਦੀਆਂ ਲੱਗਦੀਆਂ ਨੇ। ਜਵਾਬ 'ਚ ਜਰਨੈਲ ਸਿੰਘ ਮਿੰਨਾ ਮਿੰਨਾ ਮੁਸਕਰਾਉਂਦਿਆਂ ਬੋਲਿਆ ਸੀ, ਹੁਣ ਦਾ ਤਾਂ ਪਤਾ ਨਹੀਂ ਪਰ ਜਦੋਂ ਮੈਂ ਨਾ ਰਿਹਾ ਉਦੋਂ ਜ਼ਰੂਰ ਸਾਹ ਲੈਂਦੀਆਂ ਨਜ਼ਰ ਆਉਣਗੀਆਂ। 1980 ਦੇ ਆਸ ਪਾਸ ਹੋਈ ਮੁਲਾਕਾਤ ਸਮੇਂ ਮੈਂ ਆਖਰੀ ਗੱਲ ਪੁੱਛੀ ਸੀ, ਨਵੀਂ ਪੀੜ੍ਹੀ ਨੂੰ ਕੋਈ ਸਲਾਹ ਮਸ਼ਵਰਾ ਸੁੱਖ ਸੁਣਿਆ? ਉਹਨੇ ਗੰਭੀਰ ਹੁੰਦਿਆਂ ਕਿਹਾ ਸੀ, ਮੇਰੇ ਵੱਲੋਂ ਮਿਹਨਤ ਦਾ ਸੰਦੇਸ਼ ਦੇਣਾ, ਵੱਡੇ ਬਣਨ ਲਈ ਮਿਹਨਤ ਤੋਂ ਬਿਨਾਂ ਕੋਈ ਸ਼ਾਰਟਕੱਟ ਰਸਤਾ ਨਹੀਂ। ਨਵੇਂ ਮੁੰਡਿਆਂ ਨੂੰ ਮਿਹਨਤ ਕਰਨੀ ਚਾਹੀਦੀ, ਅਦਬ ਸਿੱਖਣਾ ਚਾਹੀਦਾ, ਜ਼ਬਰ ਨਿਮਰਤਾ, ਜ਼ਬਤ ਨਿਮਰਤਾ ਅਤੇ ਵਕਤ ਦੀ ਪਾਬੰਦੀ, ਇਹ ਸਾਰੇ ਗੁਣ ਗ੍ਰਹਿਣ ਕਰਨੇ ਚਾਹੀਦੇ ਆ। ਕਸਰਤ ਦੀ ਭੁੱਖ ਰਹਿਣੀ ਚਾਹੀਦੀ ਹੈ। ਜਿਹੜਾ ਕੋਈ ਕਸਰਤ ਤੋਂ ਖੇਡ ਅਭਿਆਸ ਕਰਦਿਆਂ ਦੁੱਖ ਦਰਦ ਨਾਲ ਘੁਲਦਾ ਹੈ, ਉਹਨੂੰ ਫਤਿਹ ਜ਼ਰੂਰ ਨਸੀਬ ਹੁੰਦੀ ਹੈ। ਖਿਡਾਰੀ ਦਾ ਮਨ ਨੀਵਾਂ ਹੋਣਾ ਚਾਹੀਦਾ, ਖਾਲੀ ਭਾਂਡੇ ਵਿੱਚ ਤਾਂ ਕੁਝ ਵੀ ਪੈ ਜੂ, ਭਰੇ ਨੂੰ ਕੋਈ ਕੀ ਭਰੂ। ਜਿਹੜੇ ਖਿਡਾਰੀ ਹੰਕਾਰੀ ਹੋ ਜਾਣ, ਨਖਰੇ ਕਰਨ ਲੱਗ ਜਾਣ, ਬਹੁਤੀ ਦੇਰ ਨਹੀਂ ਤੱਕਦੇ, ਉਹ ਪੀਕ ਫਾਰਮ 'ਤੇ ਪਹੁੰਚਣ ਤੋਂ ਪਹਿਲਾਂ ਹੀ ਖੁਰ ਜਾਂਦੇ ਹਨ। ਖੇਡ ਅਫਸਰਾਂ ਨੂੰ ਵੀ ਦਫ਼ਤਰਾਂ ਵਿੱਚ ਹੀ ਨਹੀਂ ਬੈਠੇ ਰਹਿਣਾ ਚਾਹੀਦਾ, ਗਰਾਊਂਡਾਂ ਵਿੱਚ ਵੀ ਜਾਣ ਦੀ ਲੋੜ ਹੈ। ਮੈਂ ਨਿੱਕਰ ਬਨੈਣ ਪਾ ਕੇ ਗਰਾਊਂਡ ਵਿੱਚ ਜਾਂਦਾ ਅਤੇ ਨਵੇਂ ਮੁੰਡਿਆਂ 'ਚ ਸ਼ੌਕ ਪੈਦਾ ਕਰਨ ਦੀ ਕੋਸ਼ਿਸ਼ ਕਰਦਾ। ਪਿਛਲੇ ਕੁਝ ਸਾਲਾਂ ਤੋਂ ਪੰਜਾਬ ਵੀ ਫੁੱਟਬਾਲ ਦੇ ਨਕਸ਼ੇ ਉੱਤੇ ਆਇਆ ਹੈ। ਹੁਣ ਹਰ ਵਾਰ ਪੰਜਾਬ ਦੇ 2-4 ਖਿਡਾਰੀ ਨੈਸ਼ਨਲ ਟੀਮ 'ਚ ਚੁਣੇ ਜਾਂਦੇ ਹੈ। ਇਉਂ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਕੁਛ ਨਾ ਕੁਛ ਤਾਂ ਕੀਤਾ। ਮੈਂ ਪੰਜਾਬ 'ਚ ਫੁੱਟਬਾਲ ਖੇਡਣ ਦਾ ਸਟਾਈਲ ਬਦਲਿਆ। ਅੱਗੇ ਅੰਨੇ ਵਾਹ ਕਿੱਕਾਂ ਮਾਰੀਆਂ ਜਾਂਦੀਆਂ ਸੀ, ਹੁਣ ਬਾਲ ਨੂੰ ਆਪਣੇ ਕੰਟਰੋਲ 'ਚ ਰੱਖਣਾ ਸਿਖਾਇਆ। ਇਸ ਤਰ੍ਹਾਂ ਖੇਡ 'ਚ ਕੁਝ ਸੁਧਾਰ ਹੋਇਆ, ਪਰ ਅਜੇ ਹੋਰ ਬਹੁਤ ਕੁਝ ਕਰਨਾ ਬਾਕੀ ਹੈ। ਨਵੀਂ ਪੀੜ੍ਹੀ ਪੂਰਾ ਸਾਥ ਨਹੀਂ ਦੇ ਰਹੀ, ਉਂਝ ਟੈਲੈਂਟ ਦੀ ਕੋਈ ਘਾਟ ਨਹੀਂ, ਟੈਲੈਂਟ ਨੂੰ ਸਾਣ ਚਾੜਨ ਦੀ ਲੋੜ ਹੈ। ਨਵੀਂ ਪੀੜ੍ਹੀ ਲਈ ਮੈਦਾਨ ਖੁੱਲ੍ਹਾ ਪਿਆ, ਉਹ ਸਮਾਂ ਸੰਭਾਲੇ, ਸਮਾਂ ਜਾਈ ਨਾ ਗੁਆਵੇ, ਕਿਉਂਕਿ ਸਮਾਂ ਕਿਸੇ ਨੂੰ ਨਹੀਂ ਬਖਸ਼ਦਾ। ਖਿਡਾਰੀ ਚੰਗੇ ਲੋਕਾਂ ਦੀ ਸੰਗਤ ਕਰਨ, ਦੋਸਤੀ ਉਹਨਾਂ ਨਾਲ ਪਾਉਣ ਜੋ ਉਹਨਾਂ ਦੇ ਮਿਸ਼ਨ ਨੂੰ ਕਾਮਯਾਬ ਕਰਨ, ਮਨ ਨੂੰ ਬੁਰਾਈਆਂ ਤੋਂ ਬਚਾ ਕੇ ਰੱਖਣ, ਪਰਮਾਤਮਾ ਤੋਂ ਨਿਉਂ ਕੇ ਬਲ ਮੰਗਣ, ਉਹਦੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ। ਇਉਂ ਕੀਤਿਆਂ ਹਰ ਮੈਦਾਨ ਫਤਿਹ ਮਿਲ ਸਕਦੀ ਹੈ। ਉਦੋਂ ਵਿਦਾ ਹੁੰਦਿਆਂ ਮੈਂ ਉਹਦੀਆਂ ਅੱਖਾਂ 'ਚ ਨੀਝ ਨਾਲ ਤੱਕਿਆ ਸੀ, ਉਹ ਚਿਰਾਗਾਂ ਵਾਂਗ ਜਗ ਰਹੀਆਂ ਸਨ। ਉਹਨਾਂ ਵਿੱਚ ਨੂਰ ਸੀ, ਉਤਸ਼ਾਹ ਸੀ, ਉਮਾਂ ਸੀ, ਅਰਮਾਨ ਸੀ। ਉਹਨਾਂ ਵਿੱਚ ਨਿਰਾਸ਼ਤਾ ਦੇ ਹਨੇਰੇ 'ਚੋਂ ਬਾਹਰ ਕੱਢਣ ਦਾ ਚਾਨਣ ਸੀ। ਪਰ ਕੁਦਰਤ ਦਾ ਗੇੜ ਅਜਿਹਾ ਬਣਿਆ ਕਿ ਜਰਨੈਲ ਸਿੰਘ ਖੁਦ ਹਨੇਰੇ 'ਚ ਗੁਆਚ ਗਿਆ। ਉਹਦਾ ਵੱਡਾ ਪੁੱਤਰ ਜਗਮੋਹਨ ਸਿੰਘ ਬੜਾ ਹੋਣਹਾਰ ਨੌਜਵਾਨ ਸੀ, ਜਿਵੇਂ ਜਰਨੈਲ ਸਿੰਘ ਦੇ ਬਾਪ ਦਾਦੇ ਨੇ ਜਰਨੈਲ ਸਿੰਘ ਨੂੰ ਰੀਝ ਨਾਲ ਪਾਲਿਆ ਸੀ, ਉਸੇ ਤਰ੍ਹਾਂ ਜਗਮੋਹਨ ਦੀ ਪਾਲਣਾ ਹੋਈ। ਉਹ ਜਵਾਨ ਵੀ ਤਕੜਾ ਨਿਕਲਿਆ ਅਤੇ ਫੁੱਟਬਾਲ ਦਾ ਵੀ ਤਕੜਾ ਖਿਡਾਰੀ ਬਣਿਆ। ਉਹ ਬਾਲ ਨਾਲ 1500 ਟੱਪੇ ਸਿਰ ਪੈਰ 'ਤੇ ਪਾਉਣ ਲੱਗ ਪਿਆ ਸੀ। BSF ਨੇ ਉਹਨੂੰ ਸਬ ਇੰਸਪੈਕਟਰ ਭਰਤੀ ਕਰ ਲਿਆ ਅਤੇ ਛੇਤੀ ਇੰਸਪੈਕਟਰ ਬਣਾ ਦਿੱਤਾ ਸੀ। ਉਹ ਭਾਰਤੀ ਟੀਮ ਵੱਲੋਂ ਆਪਣੇ ਪਿਤਾ ਦੀ ਜਨਮ ਭੋਏ ਨੇੜੇ ਲਾਹੌਰ ਦੀਆਂ ਸੈਫ ਖੇਡਾਂ 'ਚ ਭਾਗ ਲੈਣ ਗਿਆ। ਉੱਥੇ ਵਧੀਆ ਖੇਡ ਵਿਖਾਈ, ਵਾਪਸ ਆ ਕੇ ਪਾਕਿਸਤਾਨ ਦੇ ਖਿਡਾਰੀਆਂ ਅਤੇ ਬਾਹਰ ਦੇ ਚੱਕਾਂ ਦੀਆਂ ਗੱਲਾਂ ਕੀਤੀਆਂ। ਉਹਦੀ ਸ਼ਮੂਲੀਅਤ ਨਾਲ BSF ਨੇ ਕਈ ਕੱਪ ਜਿੱਤੇ। ਲੱਗਦਾ ਸੀ ਕਿ ਉਹ ਦੂਜਾ ਜਰਨੈਲ ਸਿੰਘ ਬਣੇਗਾ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਦਾ ਵਿਆਹ ਕਰ ਦਿੱਤਾ ਗਿਆ, ਜਿਸ ਤੋਂ ਖੁਸ਼ ਨਹੀਂ ਸੀ। ਉਹ ਦਿਲ ਦੀ ਗੱਲ ਨਹੀਂ ਸੀ ਦੱਸਦਾ ਕਿਸੇ ਨੂੰ, ਮਨ 'ਚ ਗੰਢ ਬੱਝ ਗਈ। ਉਹਦੇ ਸੁਭਾਅ ਦੇ ਵਰਤਾਅ 'ਚ ਤਬਦੀਲੀ ਆ ਗਈ। ਉਹ ਖੇਡ ਮਾਰਗ ਤੋਂ ਉਖੜ ਗਿਆ ਅਤੇ ਬੇਹਿਸਾਬੀ ਸ਼ਰਾਬ ਪੀਣ ਲੱਗ ਪਿਆ। ਉਹਦੇ ਲਈ ਸੁੱਖੀਆਂ ਸੁੱਖਣਾ ਵੀ ਸੁੱਖਣੀ ਸੱਖਣੀਆਂ ਰਹੀਆਂ।
ਕੋਈ ਬਾਲ ਬੱਚਾ ਵੀ ਨਾ ਹੋਇਆ, ਫਿਰ ਉਹ ਭਰ ਜਵਾਨੀ ਵਿੱਚ ਬਿਨਾਂ ਦਿਲ ਦੀ ਗੰਢ ਖੋਲੇ ਖੁਦਕੁਸ਼ੀ ਕਰ ਗਿਆ। 31 ਸਾਲ ਦੀ ਉਮਰ 'ਚ 14 ਸਤੰਬਰ 1998 ਨੂੰ ਉਦੋਂ ਵਿਛੋੜਾ ਦੇ ਗਿਆ ਜਦੋਂ ਜਰਨੈਲ ਸਿੰਘ ਬੁਢਾਪੇ ਦੇ ਬੂਹੇ ਉੱਤੇ ਕੱਲਮ ਕੱਲਾ ਸੀ। ਜਿਸ ਪਿਓ ਨੂੰ ਜਵਾਨ ਪੁੱਤ ਦੀ ਅਰਥੀ ਚੁੱਕਣੀ ਪੈ ਜਾਵੇ ਉਹਦਾ ਪਿੱਛੇ ਰਹਿ ਕੀ ਜਾਂਦਾ। ਉਸ ਦਾ ਇੱਕ ਨੌਜਵਾਨ ਜਵਾਈ ਵੀ ਚੱਲ ਵਸਿਆ। ਧੀ ਦਾ ਦੁੱਖ ਵੱਖ ਸੀ। ਜਰਨੈਲ ਸਿੰਘ ਦੀ ਜੀਵਨ ਸਾਥਣ ਵੀ ਸਮੇਂ ਤੋਂ ਪਹਿਲਾਂ ਹੀ ਵਿਛੜ ਗਈ ਸੀ। ਉੱਤੋਂ ਉੱਤੀ ਹੋਈਆਂ ਮੌਤਾਂ ਨੇ ਤਕੜੇ ਦਿਲ ਗੁਰਦੇ ਵਾਲੇ ਯੋਧੇ ਖਿਡਾਰੀ ਨੂੰ ਧੁਰ ਅੰਦਰ ਤੱਕ ਹਿਲਾ ਦਿੱਤਾ ਅਤੇ ਉਹਦਾ ਜਿਉਂਦਿਆਂ ਮਰਨ ਹੋ ਗਿਆ। ਉਨ੍ਹੀਂ ਦਿਨੀ ਜਰਨੈਲ ਸਿੰਘ ਸਿੱਖ ਨੈਸ਼ਨਲ ਕਾਲਜ ਬੰਗੇ ਵਿੱਚ ਫੁੱਟਬਾਲ ਬਾਰੇ ਹੋ ਰਹੇ ਇੱਕ ਸੈਮੀਨਾਰ 'ਚ ਫਿਰ ਮਿਲਿਆ। ਮੈਂ ਉਦੋਂ ਅਮਰਦੀਪ ਕਾਲਜ ਮੁਕੰਦਪੁਰ ਦਾ ਪ੍ਰਿੰਸੀਪਲ ਸੀ। ਮੇਰੀ ਇੱਛਾ ਸੀ ਕਿ ਜਰਨੈਲ ਸਿੰਘ ਸਾਡੇ ਕਾਲਜ 'ਚ ਆਵੇ ਅਤੇ ਵਿਦਿਆਰਥੀਆਂ ਨੂੰ ਖੇਡਣ ਲਈ ਉਤਸ਼ਾਹਿਤ ਕਰੇ। ਉਹ ਨਿੱਜੀ ਤੌਰ 'ਤੇ ਬੇਸ਼ੱਕ ਬਹੁਤ ਦੁਖੀ ਸੀ, ਪਰ ਉਹਨੇ ਸੈਮੀਨਾਰ 'ਚ ਫੁੱਟਬਾਲ ਦੀ ਪ੍ਰਫੁੱਲਤਾ ਲਈ ਬੜੇ ਵਧੀਆ ਸੁਝਾਅ ਦਿੱਤੇ। ਉਹਨੇ ਕਿਹਾ ਕਿ ਕਬੱਡੀ ਵਾਂਗ ਫੁੱਟਬਾਲ ਵੀ ਸਸਤੀ ਖੇਡ ਹੈ ਜੋ ਗਰੀਬ ਮੁਲਕਾਂ ਲਈ ਵਧੇਰੇ ਢੁੱਕਵੀਂ ਹੈ। ਇੱਕ ਬਾਲ ਨਾਲ 22 ਜਣੇ ਖੇਡ ਸਕਦੇ ਹਨ ਅਤੇ ਵਧੇਰੇ ਸੇਫ ਗਾਰਡਾਂ ਦੀ ਵੀ ਲੋੜ ਨਹੀਂ ਪੈਂਦੀ। ਫੁੱਟਬਾਲ ਦੀ ਮਕਬੂਲੀਅਤ ਵੀ ਦੁਨੀਆ 'ਚ ਸਭ ਤੋਂ ਵੱਧ ਹੈ। ਫੁੱਟਬਾਲ ਪੰਜਾਬੀਆਂ ਨੂੰ ਕਬੱਡੀ ਵਾਂਗ ਅਪਣਾਉਣੀ ਚਾਹੀਦੀ ਹੈ। ਜਵਾਨ ਪੁੱਤਰ, ਜਵਾਈ ਅਤੇ ਪਤਨੀ ਦੇ ਗੁਜ਼ਰ ਜਾਣ ਪਿੱਛੋਂ ਜਰਨੈਲ ਸਿੰਘ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਹ ਕਾਮਯਾਬ ਨਾ ਹੋ ਸਕਿਆ। ਉਹਦਾ ਖਾਣ ਪੀਣ ਵਿਗੜ ਗਿਆ। ਕਦੇ ਕਿਸੇ ਢਾਬੇ ਤੋਂ ਰੋਟੀ ਖਾ ਲੈਂਦਾ, ਕਦੇ ਕਿਸੇ ਤੋਂ, ਕਦੇ ਬੰਗੇ, ਕਦੇ ਨਵੇਂ ਸ਼ਹਿਰ, ਕਦੇ ਗੜਸ਼ੰਕਰ। ਸ਼ਰਾਬ ਪੀਣ ਲਈ ਵੀ ਵਕਤ ਵੇਲਾ ਨਾ ਵਿਚਾਰਦਾ। ਕਈ ਵਾਰ ਉਹ ਸ਼ਰਾਬੀ ਹੋ ਜਾਂਦਾ ਅਤੇ ਹੋਸ਼ ਭੁਲਾ ਬਹਿੰਦਾ। ਦੋਸਤ ਮਿੱਤਰ ਉਹਨੂੰ ਸੰਭਾਲਣ ਲਈ ਕਹਿੰਦੇ। ਕੁਝ ਸਮੇਂ ਲਈ ਉਹ ਸੰਭਲ ਵੀ ਜਾਂਦਾ, ਪਰ ਫਿਰ ਡੋਲ ਜਾਂਦਾ। ਧੀਆਂ ਵਿਆਹੀਆਂ ਗਈਆਂ ਸਨ। ਛੋਟਾ ਪੁੱਤਰ ਹਰਸ਼ ਮੋਹਨ ਸਿੰਘ ਭੂਆ ਪਾਸ ਕੈਨੇਡਾ ਚਲਾ ਗਿਆ ਸੀ। ਜਿਸ ਜਰਨੈਲ ਸਿੰਘ ਦੇ ਆਲੇ ਦੁਆਲੇ ਰੌਣਕ ਮੇਲਾ ਸੀ, ਉਹ ਉਮਰ ਦੀ ਢਲਦੀ ਸ਼ਾਮ ਵਿੱਚ ਨਿਆਸਰਾ ਜਿਹਾ ਰਹਿ ਗਿਆ। ਸੁੰਨਾ ਘਰ ਅਤੇ ਖੁੱਲ੍ਹੇ ਖੇਤ ਉਹਨੂੰ ਵੱਢ ਵੱਢ ਖਾਂਦੇ। ਕਦੇ ਉਹ ਰਾਤ ਕਿਤੇ ਕੱਟਦਾ, ਕਦੀ ਕਿਤੇ, ਕਦੇ ਪਨਾਮ, ਕਦੇ ਨਵਾਂ ਸ਼ਹਿਰ। ਭਲੇ ਵੇਲਿਆਂ 'ਚ ਉਹਨੇ ਨਵਾਂ ਸ਼ਹਿਰ ਟਿਕਾਣਾ ਬਣਾ ਲਿਆ ਸੀ। ਜੀਵਨ ਦੇ ਆਖਰੀ ਸਾਲ ਉਹਨੇ ਸ਼ਰਾਬ ਨਾਲ ਕੱਟੇ, ਜਿਹੜੇ ਕਿ ਬਹੁਤੀ ਦੇਰ ਨਹੀਂ ਸਨ ਕੱਟੇ ਜਾ ਸਕਦੇ। ਮਰਨ ਤੋਂ ਕੁਝ ਮਹੀਨੇ ਪਹਿਲਾਂ ਉਹ ਆਪਣੇ ਕੈਨੇਡਾ ਵਸੇ ਇਕਲੌਤੇ ਪੁੱਤਰ ਹਰਸ਼ ਮੋਹਨ ਸਿੰਘ ਪਾਸ ਚਲਾ ਗਿਆ। ਜਾਂ ਕਹਿ ਲਓ ਪੁੱਤਰ ਉਹਨੂੰ ਲੈ ਗਿਆ ਸੀ। ਉਹਦੇ ਗੋਬਲੇ ਜਿਹੇ ਦੋ ਬੱਚੇ ਸਨ। ਉਹ ਸਮਝਦਾ ਸੀ ਪਿਤਾ ਪੋਤੇ ਪੋਤੀ ਨਾਲ ਪਰਚ ਜਾਏਗਾ। ਹਰਸ਼ ਮੋਹਨ ਵੀ ਯੂਨੀਵਰਸਿਟੀ ਪੱਧਰ ਤੱਕ ਫੁੱਟਬਾਲ ਖੇਡਿਆ ਸੀ। ਜਰਨੈਲ ਸਿੰਘ ਨੇ ਹਾੜੀ ਵੇਚੀ ਵੱਟੀ ਅਤੇ ਵਿਜ਼ਿਟਰ ਦੇ ਤੌਰ 'ਤੇ ਕੈਨੇਡਾ ਜਾ ਪਹੁੰਚਿਆ। ਜਦੋਂ ਘਰੋਂ ਬਾਹਰ ਨਿਕਲਦਾ ਤਾਂ ਵੇਖਣ ਵਾਲੇ ਕਹਿੰਦੇ, ਉਹ ਜਾਂਦਾ ਪਨਾਮੀਆ ਜਰਨੈਲ। ਕੈਨੇਡਾ ਵਿੱਚ ਉਹਦੇ ਵਾਕਫ ਅਤੇ ਕਦਰਦਾਨ ਤਾਂ ਬਹੁਤ ਸਨ, ਪਰ ਉਹ ਕਿਸੇ 'ਤੇ ਧਿੱਜਦਾ ਨਹੀਂ ਸੀ। ਕੈਨੇਡਾ ਜਾ ਕੇ ਉਖੜੇ ਦਾ ਉਖੜਿਆ ਹੀ ਰਿਹਾ ਅਤੇ ਮੈਰਾਥਨ ਦੌੜਾ ਫੌਜਾ ਸਿੰਘ ਵਾਲੇ ਰਾਹ ਨਾ ਪਿਆ। ਪਤਨੀ ਅਤੇ ਜਵਾਨ ਪੁੱਤਰ ਤਾਂ ਫੌਜਾ ਸਿੰਘ ਦੇ ਵੀ ਗੁਜ਼ਰ ਗਏ ਸਨ। ਉਹ ਪੋਤੇ ਪੋਤੀ ਨਾਲ ਖੇਡਦਾ ਅਤੇ ਉਹਨਾਂ ਨਾਲ ਦਿਲ ਲਾਉਣ ਦਾ ਯਤਨ ਕਰਦਾ, ਪਰ ਉਹ ਸਮਾਂ ਬਹੁਤ ਲੰਮਾ ਨਾ ਹੁੰਦਾ। ਬੋਤਲ ਉਹਦੇ ਸਿਰਾਣੇ ਹੁੰਦੀ, ਜਿਹਨੂੰ ਪੀਣ ਲਈ ਕਿਸੇ ਸਾਥੀ ਦੀ ਵੀ ਤਲਬ ਨਾ ਹੁੰਦੀ। ਸਾਥੀ ਆ ਜਾਂਦੇ ਤਾਂ ਜੀ ਆਇਆ ਆਖਦਾ। ਕਦੇ ਕਦੇ ਉਹ ਸੰਭਲ ਜਾਂਦਾ ਤਾਂ ਦੋਸਤਾਂ ਮਿੱਤਰਾਂ ਨੂੰ ਕਹਿੰਦਾ ਵੀ ਜੇ ਤੁਸੀਂ ਮੈਨੂੰ ਮਰਨ ਨਹੀਂ ਦੇਣਾ ਚਾਹੁੰਦੇ ਤਾਂ ਮੈਨੂੰ ਵੀ ਹੋਰ ਜਿਉਣ 'ਚ ਕੋਈ ਇਤਰਾਜ਼ ਨਹੀਂ। ਮੈਂ ਬਥੇਰੀਆਂ ਔਖੀਆਂ ਹਾਲਤਾਂ 'ਚ ਖੇਡਿਆ। ਮੈਂ ਸ਼ਰਾਬ ਛੱਡ ਦੇਵਾਂਗਾ ਅਤੇ ਤੁਹਾਡੇ ਲਈ ਜੀਵਾਂਗਾ। ਪਰ ਇਹ ਸਭ ਕਹਿਣ ਦੀਆਂ ਗੱਲਾਂ ਸਨ। ਸ਼ਰਾਬ ਉਹ ਛੱਡ ਨਾ ਸਕਿਆ। ਦਮੇ ਦਾ ਮਰੀਜ਼ ਹੋਣ ਕਾਰਨ ਸਾਹ ਪੱਟਿਆ ਜਾਂਦਾ ਅਤੇ ਉਹ ਹੱਥਾਂ ਪੈਰਾਂ 'ਚ ਆ ਜਾਂਦਾ। ਪਨਾਮ ਲਈ ਉਹ ਫਿਰ ਵੈਰਾਗ ਜਾਂਦਾ। ਕੈਨੇਡਾ ਤੋਂ ਪਨਾਮ ਪਰਤਣ ਲਈ ਉਹਦੀ 4 ਨਵੰਬਰ ਨੂੰ ਹਵਾਈ ਜਹਾਜ਼ ਚੜ੍ਹਨ ਦੀ ਟਿਕਟ ਬੁੱਕ ਕਰਵਾਈ ਗਈ। ਵੈਨਕੂਵਰ ਵੱਲ ਮੱਠੀ ਮੱਠੀ ਠਾਰੀ ਉੱਤਰ ਰਹੀ ਸੀ। ਕੈਨੇਡਾ ਦੀ ਪੱਤਝੜ ਦਾ ਮੌਸਮ ਸੀ। ਜਰਨੈਲ ਸਿੰਘ ਨੂੰ ਇੰਡੀਆ ਮੁੜਨ ਦਾ ਚਾਅ ਸੀ, ਜਿਹਦੇ ਨਾਂ ਉੱਤੇ ਉਹਨੇ ਮੈਡਲ ਜਿੱਤੇ ਅਤੇ ਤਿਰੰਗੇ ਝੁਲਾਏ ਸਨ। ਉਸਦੀ ਕਰਮ ਭੂਮੀ ਦਾ ਸ਼ਹਿਰ ਕਲਕੱਤਾ ਅਤੇ ਕੋਲਕਾਤਾ ਬਣ ਗਿਆ ਹੋਇਆ ਸੀ, ਪਰ 13 ਅਕਤੂਬਰ 2000 ਨੂੰ ਅਜਿਹਾ ਦੌਰਾ ਪਿਆ ਕਿ ਪ੍ਰਾਣ ਪਖੇਰੂ ਨਾਲ ਹੀ ਉਡਾ ਕੇ ਲੈ ਗਿਆ। ਏਸ਼ੀਆ ਦਾ ਜਰਨੈਲ ਜਿੱਤਾਂ ਜਿੱਤਦਾ ਆਖਰ ਮੌਤ ਹੱਥੋਂ ਹਾਰ ਗਿਆ। ਉਹਦੀ ਅੰਤਮ ਇੱਛਾ ਅਨੁਸਾਰ ਉਹਦੀ ਦੇਹ ਪਿੰਡ ਪਨਾਮ ਲਿਆਂਦੀ ਗਈ। ਹਰਸ਼ ਮੋਹਨ ਦੇਹ ਲੈ ਕੇ ਦਿੱਲੀ 'ਤੇ ਹਵਾਈ ਅੱਡੇ 'ਤੇ ਉਤਰਿਆ ਤਾਂ ਭਾਰਤ ਦੇ ਉੱਚ ਖੇਡ ਅਧਿਕਾਰੀ ਅਤੇ ਖੇਡ ਪ੍ਰੇਮੀ ਵੱਡੀ ਗਿਣਤੀ 'ਚ ਮੌਜੂਦ ਸਨ। ਫਿਰ ਸੋਗਵਾਰ ਲੋਕ ਮਾਹਿਲਪੁਰ ਆਏ। ਖਾਲਸਾ ਕਾਲਜ ਮਾਹਿਲਪੁਰ ਦੇ ਜਿਸ ਮੈਦਾਨ ਨੂੰ ਉਹਨੇ ਮੁੜਕੇ ਨਾਲ ਸਿੰਜਿਆ ਸੀ, ਉੱਥੇ ਉਹਦੀ ਦੇਹ ਦੇ ਅੰਤਿਮ ਦਰਸ਼ਨ ਕਰਵਾਏ ਗਏ ਅਤੇ ਪਨਾਮ ਵਿੱਚ ਦਾਹ ਸੰਸਕਾਰ ਕੀਤਾ ਗਿਆ। ਉਹਦੀ ਯਾਦ ਵਿੱਚ ਗੜਸ਼ੰਕਰ ਵਿਖੇ ਓਲੰਪੀਅਨ ਜਰਨੈਲ ਸਿੰਘ ਸਟੇਡੀਅਮ ਬਣਾਇਆ ਗਿਆ, ਜਿੱਥੇ ਹਰ ਸਾਲ ਜਰਨੈਲ ਸਿੰਘ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਹੁੰਦਾ। ਹਰ ਸਾਲ ਮਹਿਸੂਸ ਹੁੰਦਾ ਜਿਵੇਂ ਜਰਨੈਲ ਸਿੰਘ ਅਜੇ ਵੀ ਖੇਡ ਰਿਹਾ ਹੋਵੇ। ਧੰਨਵਾਦ।